ਆਮ ਦੇ ਕੋਧਲ ਮੇ ਲਹਾ ਭੁੱਖਾ ਤਸਾ ਕੋਈ ਉਹ ਸ਼ਹਿਰ ਦੇ ਵਿੱਚ ਬੰਦਾ ਰਾਤ ਕੋ ਹਾਲ ਹਵਾਲ ਕਰਦਾ ਵੀ ਦਾਣੇ ਕੋ ਨਹੀਂ ਸਾਡੇ ਕੋਲੋਂ ਪੈਸੇ ਕੋ ਨਹੀਂ ਅਸਾਂ ਗਰੀਬ ਹੈ ਰਾਤੀ ਇਹ ਸੁਣਦਾ ਹਾ ਸਵੇਰ ਨਾਲ ਉੱਠ ਕੇ ਉਹਨੇ ਦੇ ਘਰ ਉਹ ਸ਼ਾਇਦ ਵਾਕ ਲੈਂਦਾ ਜੋ ਵੀ ਉਹ ਬੰਦਾ ਛੋਟਾ ਗਰੀਬ ਹੈ ਰਾਸ਼ਨ ਪੁੱਛਵਾਂਦਾ ਹਾ ਉਹਦੇ ਬਾਅਦ ਇਵੇਂ ਹੋ ਜੀ ਥੱਲੇ ਨੇ ਕਰਿੰਦਾ ਰਹਿ ਗਿਆ ਵਜ਼ੀਰ ਵੀ ਨਾਲ ਤੇ ਬਾਦਸ਼ਾਹ ਨਾਲ ਇੱਕ ਰਾਤ ਖੁਦਾ ਦੀਏ ਸਭੇ ਰਾਤੀ ਖੁਦਾ ਜਨ ਦੇਖੇ ਕਹੀਂ ਜਾਹਤ ਉੱਤੇ ਬਾਦਸ਼ਾਹ ਦੀ ਦੀਦ ਪਈਏ ਉਹ ਵਜ਼ੀਰ ਕੋ ਆਖੇ ਇਹ ਜਰਾ ਸੋਝਲਾ ਹੈ ਮੈਂ ਕੋਈ ਇਹ ਸੋਝਲੇ ਦੇ ਬਾਰੇ ਦੱਸ ਇਹ ਸੋਝਲਾ ਕਿਸ ਦੇ ਇਹ ਸੋਝਲਾ ਥੀਦਾ ਇਹ ਬਾਤੇ ਮਿਸੇ ਮੈਂਦੇ ਇਹ ਕਿਆ ਰਾਤ ਹੈ ਜਲੇ ਵਜ਼ੀਰ ਤਵੱਜੋ ਨਾਲ ਦਿੱਥੇ ਉਹ ਆਖੇ ਬਾਦਸ਼ਾਹ ਸਲਾਮਤ ਇਹ ਸੋਝਲੇ ਦੇ ਰੋਲੇ ਤੂੰ ਨਾ ਪੋ ਤੇਰਾ ਸਾਡਾ ਜਰਾ ਕੰਮ ਹੈ بادشاہ کو بہم پائے گیا بہم پائے گیا کسی گال یہ وزیرا یہی سوچلے کو دیکھنا چاہیے یہ کیا رات ہے وزیرا کے یار بادشاہ لوگ جو تھی ہوئے ਇਵੇਂ ਵਜ਼ੀਰੇ ਕੋ ਆਣ ਤੁਸਾਂ ਗਜ਼ਬ ਦੇ ਕਹਿੰਦੇ ਹੋ ਕਰ ਤਿਆਰੀ ਬਾਦਸ਼ਾਹ ਨੇ ਆਪਣੇ ਘੋੜੇ ਤਿਆਰ ਤਾਂ ਕੀਤੇ ਆਪਣਾ ਤਿਆਰੀ ਕਰਕੇ ਆਪਣਾ ਪੈਸਾ ਪਾ ਚਾ ਕੇ ਤੁਰ ਪਏ ਸਾਰੀ ਰਿਵਾਰ ਮੰਜ਼ਲ ਕਰਦੇ ਰਹਿ ਗਏ ਜਿੱਥਾ ਰਾਤ ਆਈ ਉੱਥਾ ਰੋਟੀ ਖਾ ਕੇ ਰਹਿ ਪਏ ਉਹ ਰਾਤ ਥੀ ਵਿਆ ਤਾਂ ਪਤਾ ਲੱਗਿਆ ਜੋ ਵੀ ਕਿੱਥਾ ਹੈ ਸੋਚਾ ਕਿੱਥਾ ਹੈ ਵੱਧ ਰਾਤ ਥਈਏ ਵੱਧ ਬਾਦਸ਼ਾਹ ਦਿੱਠੇ ਬਾਦਸ਼ਾਹ ਕੋ ਵਜ਼ੀਰ ਪਿਆ ਦੇ ਅੱਜਣ ਇੱਕ ਰਾਤ ਇੱਕ ਦਿਨ ਦੀ ਮੰਜ਼ਲ ਰਾਂਧੀਏ وزیر پیا دے رات رہ گئے وت اونجا کو تاکیدوں نے سویر تھی وت تر پے ساری دیوار ٹرتے رہ گئے رات جلے تریجی آئیے پیچھے اون سوجلے دے نال پہنچ گیا باندھے وگدے پیچھے بادشاہ کے گال ایویں ہن جلنا ہن رات دا ٹائم ہے دی تھی کہ تے سب کیا پتے رات رات تر پین رات دے 12 11 دا ٹائم ہے اوتھا پہنچ گئے ਵਨਨ ਤਾਂ ਇੱਕ ਬਾਤ ਸਦਾ ਦੀਏ ਸੋਹਣੀ ਪਰੀਏ ਦੇਹ ਕੋ ਗੋਡੇ ਦੇ ਸਮਾਈ ਬੈਠੀਏ ਦੇਹ ਨਿੰਦਰੇ ਉਹ ਜਲੇ ਮੂੰਹ ਬਾਹਰ ਕੱਢਦੀਏ ਤੇ ਉਹਦੀ ਸੂਰਤ ਜਾਂ ਲਾਟਾਂ ਨਿਕਲ ਜਾਣ ਜਲੇ ਮੂੰਹ ਲੁਕੇ ਦੀਏ ਤਾਂ ਅੰਧਾਰਾ ਥੀ ਵੈਂਦਾ ਉੱਥਾਂ ਜਲੇ ਬਾਦਸ਼ਾਹ ਗਏ ਤੇ ਉਹ ਡਿੱਠੇ ਬਾਦਸ਼ਾਹ ਕੋ ਪਹਿਲੇ ਖਿਲੀਏ ਪਿੱਛੇ ਰੋ ਪਈਏ ਬਾਦਸ਼ਾਹ ਕੇ ਰੁਨੇ ਕਿਉਂ ਹੈ ਤਾਂ ਖਿਲੀ ਕਿਉਂ ਹੈ ਉਹ ਕਿ ਖਿਲੀ ਇਹ ਗੱਲ ਹਾਂ ਇਹੋ ਜਿਹੀ ਹਾਮੀ ਆਦਮ ਦਾ ਬੱਚਾ ਨਿਮ ਡਿੱਠਾ ਤੇ ਰੁਨੀ ਇਹ ਗੱਲ ਹਾਂ ਇਹ ਬਲਾ ਸੁੱਤੀ ਪਈ ਇਹਦੀ ਨਿੰਦ ਰੁਖੜ ਗਈ ਇਹ ਜੀਦੇ ਘੋੜੇ ਤੁਹਾਡੇ ਨਿਗਲ ਸੁਣ ਸੀ ਤੁਹਾ ਕੋ ਨਿਗਲ ਸੁਣ ਤੁਹਾ ਕੋ ਖਾਵੇ ਸੀ ਬਾਦਸ਼ਾਹ ਪਿਆ ਦੇ ਗਾਲ ਇਵੇਂ ਤੇਰੇ ਸੋਝਲੇ ਦੀ ਲਾਟ ਤੇ ਚੌਥੀ ਰਿਵਾਰ ਹੈ ਤੁਰਿਆ ਵੱਡਾ ਤੇਰੀ ਮਰਜ਼ੀ ਇਹ ਕੋ ਸੁਜਾ ਕਰਕੇ ਖਵਾ ਛੋੜੇ ਤੇਰੀ ਮਰਜ਼ੀ ਸਾਡੇ ਨਾਲ ਵਫਾ ਕਰੇ ਅਸਾਂ ਹਾਂ ਤੇਰੇ ਦਮ ਦੇ ਆਸ਼ਿਕ ਉਹ ਕਿ ਬਾਦਸ਼ਾਹ ਸਲਾਮਤ ਗਾਲ ਹੈ ਇੱਕ ਤਰਲਾ ਮਾਰ ਦੇ ਦੀਆਂ ਮੈਂ ਤੂੰ ਆਪਣੇ ਵਜ਼ੀਰ ਕੋ ਲਹਾ ਮੈਂ ਇਹਦੇ ਸਿਰੇ ਚੋਂ ਗੋਡਾ ਕੱਢਦੀ ਆ ਈ ਵਜ਼ੀਰ ਦਾ ਗੋਡਾ ਹੇਠ ਦੇਣੀ ਆ ਜੇ ਇਹ ਪਿਆ ਰਹਿ ਗਿਆ ਨਿੰਦ ਤੇ ਮੈਂ ਹਾਂ ਤੇਰੇ ਨਾਲ ਜੇ ਇਹ ਥੀ ਗਿਆ ਸੁਜਾਗ ਤੇ ਤ੍ਰਿਹਾਂ ਚਵਾਹਾਂ ਕੋ ਖਾਵੇ ਸੀ ਵਜ਼ੀਰ ਕੋ ਜਲੇ ਬਾਦਸ਼ਾਹ ਆਖੇ ਉਹ ਆਖੇ ਯਾਰ ਦੇਰ ਨਾ ਕਰ ਨੌਕਰ ਜਿਹੜੇ ਹੁਣ ਉਹ ਗੋਡੇ ਦੇ ਅੱਗੋਂ ਨਾਹ ਨਹੀਂ ਕਰ ਸਕਦੇ ਚੁੱਪ ਕਰਕੇ ਲੱਥਾ ਗਏ ਪਰੀ ਹੌਲੇ ਹੌਲੇ ਗੋਡਾ ਕੱਢਾ ਉਹ ਵਜ਼ੀਰ ਨੇ ਆਪਣਾ ਗੋਡਾ ਉਹਦੇ ਸਿਰ ਚ ਦੇਹ ਦੇ ਚ ਦੇ ਦਿੱਤਾ ਨਹੀਂ ਜਰਾ ਕਰੇ ਸੀ ਤਾਂ ਆਪੇ ਮਾਰ ਚਲੇ ਸੀ ਮਹੀਨਾ ਹੀ ਹੁਣ ਸਮ ਗਏ ਹੈ ਮੁੱਖੀ ਪੰਜ ਉਹ ਸੁਜਾਗ ਪਏ ਉਹਦੇ ਬਾਅਦ ਬਾਦਸ਼ਾਹ ਆਪਣੇ ਉਹ ਬਾਦਸ਼ਾਹ ਦੀ ਕੋ ਜਿਵੇਂ ਦੁਨੀਆ ਕਰੇ ਵਧੀ ਸਖਤੀ ਦਾ ਇਲਾਹੀ ਦਾ ਕੰਮ ਹੈ ਵਸ ਉਹਦੇ ਬਾਅਦ ਉਹ ਗੋਡਾ ਕੱਢ ਕੀਤਾ ਬਸ਼ੀਰਾ ਤਾਂ ਬਾਦਸ਼ਾਹ ਆਪਣੀ ਬਾਦਸ਼ਾਹ ਦੀ ਕੋ ਪਿੱਛੋਂ ਚੜ੍ਹੇਂਦਾ ਵਜ਼ੀਰ ਨੂੰ ਦੇ ਚੱਕ ਚ ਦੇਂਦਾ ਵਹਿੰਦਾ ਭਾਵੇਂ ਮਰੇ ਭਾਵੇਂ ਬੱਚੇ ਜੇਲੇ ਦੇਹ ਦੀ ਨਿੰਦ ਰੁਖੜੀਏ ਉਹ ਕੋ ਫੱਟ ਪਤਾ ਲੱਗੇ ਉਹ ਜਲੇ ਉੱਠੇ ਉਹ ਆਖੇ ਮੇਰਾ ਯਾਰ ਦੇਹ ਆ ਦੇਵੇਂ ਮੇਰਾ ਯਾਰ ਵਜ਼ੀਰ ਦੇ ਮੂੰਹ ਨਿਕਲਦੀ ਹੈ ਤੇਰੇ ਯਾਰ ਕੋ ਮੇਰਾ ਯਾਰ ਗਿਣ ਗਿਆ
ਦੇਆ ਕਿ ਇਹ ਗਾਲ ਨਾ ਮੈਂ ਕਰਦਾ ਤਾਂ ਕੋ ਖਾ ਜ਼ਰੂਰ ਬਿਨਾ ਹਾਂ ਗਾਲ ਬਹੁ ਗਲਤ ਕੀਤੀ ਜਰਾ ਕੀਤਾ ਦੇ ਯਾਰ ਕੋ ਮੇਰਾ ਯਾਰ ਕਹਿਣ ਗਏ ਮੇਰੇ ਈਮਾਨ ਕੇ ਨੇ ਪੁੱਛ ਨਾ ਉਹ ਮੇਰਾ ਯਾਰ ਹਾਂ ਤੇ ਨਾ ਪੈਦਾ ਹੋ ਜਾ ਦੇ ਪਿਆਰ ਜੇ ਪੈਦਾ ਯਾਰ ਹੋਵੇ ਹਾਂ ਤਾਂ ਮੈਂ ਬਲਾ ਦਿੱਤਾ ਕਿਸਨਾ ਦੇ ਜੇ ਮੇਰਾ ਯਾਰ ਹੋਵੇ ਆ ਤੇ ਛੋਟਾ ਜਿਹਾ ਆਇਆ ਕੋ ਚਾਹ ਆਇਆ ਅੱਜ ਜਲੇ ਫੁੱਲ ਤਿਆਰ ਥੇ ਬਾਦਸ਼ਾਹ ਤਨ ਨਾ ਲਗਾ ਜੇ ਇਹ ਲਫ਼ਜ਼ ਕੱਢੇ ਤਾਂ ਜ਼ਿੰਦਗੀ ਦਾ ਕੋਈ ਪਤਾ ਨਹੀਂ ਯਾਰ ਦੀ ਯਾਰੀ ਦਾ ਤੈਨੂੰ ਮੈਂ ਹਾਲ ਦੇਵਾਂ ਅੱਜ ਤੱਕ ਦੁਨੀਆ ਕੋ ਪਤਾ ਕੋਈ ਯਾਰੀ ਕਿਆ ਦੇ ਪਿਆਰ ਦੇ ਯਾਰ ਦੀ ਯਾਰੀ ਦਾ ਇਲਮ ਹੀ ਕੋਈ ਤੈਨੂੰ ਮੈਂ ਹਾਲ ਸੁਣਵਾ ਨਾ ਉਹ ਆਖਿਆ ਜੀ ਅਸਾਂ ਵਕਤ ਪੁੱਛਿਆ ਹੋਇਆ ਵਧੀ ਰੱਖੇ ਉਹ ਯਾਰ ਦੀ ਯਾਰੀ ਦਾ ਹਾਲ ਸੁਣਾ ਸਭ ਕਿਆ ਪਤਾ ਯਾਰ ਦੀ ਯਾਰੀ ਕਿਤਨੀ ਔਖ ਹੋਣ ਕਿਤਨੀ ਸੌਖ ਹੋਣ ਉਹ ਆਖਿਆ ਹਿੱਕਾ ਬਾਦਸ਼ਾਹ ਵੀ ਆ ਸਦਾ ਕਰ ਉਹਨੇ ਦੀ ਆਈ ਆਪਾ ਤੇ ਯਾਰੀ ਉਹਨੇ ਕੋ ਅੱਲਾ ਪੁੱਤਰ ਦਿੱਤੇ ਦੋਹਾਂ ਕੋ ਹਿੱਕੇ ਸਾਲ ਉਹਨੇ ਪੜ੍ਹਨਾ ਹਿੱਕੇ ਸਕੂਲ ਤੱਕ ਦਿੱਤਾ ਉਹ ਪੜ੍ਹਦੇ ਰਹਿ ਗਏ ਪੜ੍ਹਦੇ ਰਹਿ ਗਏ ਜਿਹੜੇ ਪੜ੍ਹਾਈ ਤੋਂ ਵਿਲੇ ਥੀ ਆਣ ਪਿੱਛੇ ਜਿੱਥਾਂ ਰਹਿਣ ਹਿੱਕੇ ਘਰ ਚ ਰਹਿਣ ਸਦਾ ਘਰ ਦੇ ਘਰ ਰਹੇ ਨੀ ਤਾਂ ਦੋਹਾਂ ਇਕੱਠੇ ਬਾਦਸ਼ਾਹ ਦੇ ਘਰ ਵੰਜ ਰਹੇ ਨੀ ਤਾਂ ਦੋਹਾਂ ਇਕੱਠੇ ਆਖਿਰ ਬਾਦਸ਼ਾਹ ਕੋ ਵਾਹ ਪਏ ਤੂੰ ਸਦਾ ਕਰ ਕੋ ਆਖੇ ਦਾਲ ਇਵੇਂ ਤੂੰ ਮੈਂ ਚਿੱਟਾਂ ਕੀਤੀ ਬੈਠੇ ਤੇਰੀ ਸਾਰੀ ਜ਼ਿੰਦਗੀ ਦਾ ਪਤਾ ਕੋ ਨੀ ਅੱਜ ਮਰ ਵਜੂ ਜਾਂ ਕੱਲ ਮਰ ਵਜੂ ਜ਼ਿੰਦਗੀ ਦਾ ਬਕਾ ਦਾ ਕੋਈ ਪਤਾ ਕੋ ਨੀ ਤੂੰ ਮਿਹਰਬਾਨੀ ਕਰ ਆਪਣੇ ਪੁੱਤ ਕੋ ਆਪਣੇ ਕੋਲੋਂ ਛਲ ਮੈਂ ਆਪਣੇ ਪੁੱਤ ਕੋ ਆਪਣੇ ਕੋਲੋਂ ਕਾਬ ਕਰ ਸਦਾ ਕਰ ਆਖੇ ਦਾਲ ਇਵੇਂ ਛੋਟੇ ਜਿਹਾ ਨੀ ਛੋਟੇ ਵੇਲੇ ਦੇ ਯਾਰ ਆ ਇਹ ਇਵੇਂ ਨਾ ਨਿਖਰ ਸਨ ਜਿਵੇਂ ਤੂੰ ਸੋਚਿਆ ਤਾਂ ਪੈ ਤੂੰ ਮਿਹਰਬਾਨੀ ਕਰ ਫਰਦਾ ਬੰਦੇ ਤੂੰ ਪੁੱਤ ਦੀ ਸ਼ਾਦੀ ਜਾ ਕਰ ਮਰੋ ਭਾਂਕ ਨਾ ਬਸੋ ਮੈਂ ਕਿੱਸਾ ਬੰਦ ਕਰ ਲਿਆ ਸਾਂ ਸਾਡੇ ਦੂਰ ਰਾਤੀ ਦਾ ਚੱਕਰ ਹੈ ਵਲੀ ਵੀ ਅਸਾਂ ਤੁਹਾਡੀ ਗਾਲ ਕਰਨ ਦੇ ਬੈਠੇ ਹਾਂ ਜਾਂ ਕਹੀਂ ਕੋ ਨੈਂਟਰਾਂ ਦੀ ਪੀਏ ਜਾਂ ਕੋਈ ਵਿੱਚ ਗਾਲ ਕਰਨ ਦੇ ਨਹੀਂ ਸੁਣਨੀ ਗਾਲ ਤੇ ਖਤਮ ਪਕੜਾਂ ਭੀਂ ਦੀ ਬਾਬੂ ਤੂੰ ਆਪਣੇ ਪੁੱਤ ਦੀ ਸ਼ਾਦੀ ਕਰ ਜਾ ਫਰਦਾ ਬੰਦੇ ਤੈਦਾ ਛੁਆਰ ਆਪਣੀ ਘਰ ਵਾਲੀ ਨਾਲ ਨਿਹਾਲ ਕੀ ਵੇਚੀ ਮੇਰਾ ਪੁੱਤ ਆਪੇ ਖੜ ਵੇਚ ਵਜ਼ੀਰ ਸਦਾ ਕਰ ਪਿਆ ਦੇ ਬਾਦਸ਼ਾਹ ਕੇ ਗਾਲ ਤੇਰੀ ਸਹੀ ਹੈ ਬਾਦਸ਼ਾਹ ਤੇ ਕੋ ਕੁਝ ਦੇਰ ਆਈ ਉਹ ਵੰਜ ਕੇ ਆਪਣੇ ਪੁੱਤ ਜਾਂ ਗੰਢੀ ਜਾਂ ਮੁੱਠਾਂ ਗੰਢੀ ਬੱਧ ਕੇ ਵਾਲਾ ਪੁੱਤ ਕੋ ਹਾਲ ਕੀਤੇ ਸੀ ਚੰਦ ਦੀ 15 ਕੋ ਤੇਰੀ ਸ਼ਾਦੀ ਹੈ ਉਹ ਆਖੀ ਅੱਬਾ ਪਹਿਲੇ ਤਾਂ ਤੂੰ ਮੈਂ ਕਹਿੰਦਾ ਪੁੱਛੇ ਆ ਜੋ ਮੇਰੀ ਸ਼ਾਦੀ ਕਰਨ ਦਾ ਪਿਆ ਹਾਂ ਜੇ ਨੀ ਵੀ ਪੁੱਛਾ ਸ਼ਾਦੀ ਮੇਰੀ ਕਰਨ ਦਾ ਪੈ ਜੇ ਮੇਰਾ ਯਾਰ ਸਬਾਲਾ ਹੋ ਸੀ ਤਾਂ ਮੇਰੀ ਸ਼ਾਦੀ ਹੈ ਨਾ ਮੇਰੀ ਸ਼ਾਦੀ ਕੋਲ ਮਤਾ ਤੂੰ ਆਖਿਆ ਜੋ ਬਈ ਡਾਡੇ ਦੀ ਪਾਗੇ ਚ ਹੋ ਸੀ ਕੋ ਸਬਾਲਾ ਮੇਰਾ ਯਾਰ ਸਬਾਲਾ ਹੋ ਸੀ ਇੱਕ ਦੂਜੀ ਗੱਲ ਹੈ ਮੇਰੇ ਕੱਪੜੇ ਲਾਵੇਂ ਤੇ ਜਿਵੇਂ ਗਿਣਸਾ ਮੇਰੇ ਯਾਰ ਤਾਂ ਉਹ ਅੰਦਰ ਉਹ ਬਣ ਕੇ ਕੱਪੜੇ ਜਿਵੇਂ ਉਹ ਪੁੱਤਰ ਦੇ ਕਿਤੇ ਉਵੇਂ ਉਹਦੇ ਯਾਰ ਦੇ ਕਿਤੇ ਉਹਨੇ ਸ਼ਾਦੀ ਦੇ ਸਬਾਲਾ ਸਦਾ ਕਰਦਾ ਪੁੱਤਰ ਹੀ ਆ ਬਣ ਕੇ ਉਹ ਆਪਣਾ ਬਾਦਸ਼ਾਹ ਨੇ ਆਪਣਾ ਪੁੱਤ ਪਰਨਾ ਆਇਆ ਪਰਨਾ ਕੇ ਜਲੇ ਸ਼ਾਮ ਦੇ ਪਿਆਦਰੀ ਨਹੀਂ ਖਿੰਡਦੀ ਉੱਥਾਂ ਬਾਦਸ਼ਾਹ ਦਾ ਪੁੱਤ ਯਾਰ ਕੋ ਪਿਆ ਦੇ ਘਰ ਨਾ ਬਣੀ ਮੈਂ ਕੋਈ ਲਾਦਾ ਪਾਦਾ ਮੈਂ ਘਰ ਵਾਲੀ ਦੇ ਇਕੱਠੇ ਸਮਸਾਂ ਸਮਸਾਂ ਨਾ ਤਾਂ ਤੂੰ ਮੈਂ ਇਕੱਠੇ ਸਮਝ ਉਹ ਉੱਥਾਂ ਹੀ ਰਹਿ ਗਿਆ ਉਹ ਘਰ ਵਾਲੀ ਦੇ ਇਕੱਠੇ ਗਿਆ ਕੋਈ 10-15 ਮਿੰਟ ਸੁੱਤੇ ਲਾਹ ਕੇ ਤੇ ਯਾਰ ਨੇ ਇਕੱਠੇ ਆ ਸੁੱਤੇ ਦਿਵਾਰ ਗੁਜ਼ਰੀਏ ਦੂ ਗੁਜ਼ਰੇ ਸੱਤੋ ਵਾਲੇ ਹੁੰਦਿਆਂ ਨੂੰ ਵੇਲੇ ਉਹ ਐਨ ਉਹ ਪੈ ਕੇ ਘਿਨਣ ਵੱਲ ਗਈਏ ਘਰ ਵਿੱਚ ਹਾਲ ਦਿੱਤੇ ਸੀ ਇਹ ਕੀ ਆ ਮੇਰਾ ਘਰ ਵਾਲੇ ਉਹ ਸਾਰੀ ਰਾਤ ਦੇ ਯਾਰ ਦੇ ਇਕੱਠੇ ਗੁਜ਼ਾਰੀ ਸੀ ਮੇਰੇ ਕਿੱਥੇ ਤੇ ਮੈਂ 15 ਮਿੰਟ ਆਏ ਮੈਂ ਤਾਂ ਸਾਰੀ ਰਾਤ ਇਕੱਲੀ ਪਈ ਰਹਿ ਗਿਆ ਉਹਨੇ ਆਣ ਕੇ ਕਿਲਾ ਦਿੱਤੇ ਬਾਦਸ਼ਾਹ ਸਲਾਮਤ ਖੁਦਾ ਦਾ ਵਾਸਤੇ ਆਪਣੇ ਪੁੱਤ ਕੋ ਸਿੱਧੀ ਆ ਬਾਦਸ਼ਾਹ ਨੇ ਸਦਾਗਰ ਦੇ ਪੁੱਤ ਕੋ ਆਖਿਆ ਯਾਰ ਮੇਰੇ ਪੁੱਤ ਦੀ ਜਾਨ ਛੋੜ ਜੇਲੇ ਉਹ ਆਖਿਆ ਸਾ ਯਾਰ ਮੈਂ ਨਾ ਵਾਲਾ ਸਾਂ ਸਦਾਗਰ ਦਾ ਪੁੱਤ ਜਲੇ ਘਰ ਵੰਜਣ ਲੱਗੇ ਬਾਦਸ਼ਾਹ ਦਾ ਪੁੱਤ ਨਾਲ ਵੰਜਣ ਪੈ ਗਿਆ ਉਹਨੇ ਕੋ ਕਾਵੜ ਲੱਗੀਏ ਉਹਨੇ ਆਪਣੀ ਧੀ ਨਹੀਂ ਆਵਾਂ ਦਿੱਤੀ ਬਾਦਸ਼ਾਹ ਪਰੇਸ਼ਾਨ ਬਈ ਇਹ ਮੇਰੇ ਪੁੱਤ ਦਾ ਹਾਲ ਹੈ ਇਤਨਾ ਖਰਚਾ ਕੀਤਾ ਸਦਾਗਰ ਕੋ ਆਖਿਆ ਤਾਂ ਮਾਰ ਕੱਟੇ ਮੈਂ ਤੈਨੂੰ ਇਤਨਾ ਖਰਚਾ ਕਰਵਾਈ ਮੇਰੇ ਪੁੱਤ ਦਾ ਇਹ ਹਾਲ ਹੈ ਉਹ ਆਖਿਆ ਯਾਰ ਨਾਰਾਜ਼ ਨਾ ਥੀ ਕਿ ਮੈਂ ਤਾਂ ਖਰਚਾ ਕੀਤਾ ਹੋਵਾਂ ਮੈਂ ਤਾਂ ਕਰਾਂ ਮੈਂ ਤਾਂ ਮੇਰਾ ਪੁੱਤ ਆਪਣੀ ਘਰ ਵਾਲੀ ਨਾਲ ਅੜ ਵੈਂਦਾ ਹੋਵੇ ਸਦਾਗਰ ਨੇ ਆਪਣੇ ਪੁੱਤ ਦੀ ਸ਼ਾਦੀ ਸ਼ੁਰੂ ਕਰ ਦਿੱਤੀ ਜਿਵੇਂ ਬਾਦਸ਼ਾਹ ਦੇ ਪੁੱਤ ਨੇ ਕੀਤੀ ਉਵੇਂ ਸਦਾਗਰ ਦੇ ਪੁੱਤ ਕੀਤੀ ਮੁਕਤਾ ਸਰਗਾਲ ਕਰ ਉਹੀ ਮੈਂ ਕੀਤਾ ਇੱਕੋ ਕੀਤਾ ਨਾ ਉਹਦੀ ਘਰ ਵਾਲੀ ਉੱਠੀ ਨਾ ਵਸਾਈ ਤੇ ਨਾ ਉਹ ਵਸਾਈ ਆਪਣੀ ਯਾਰੀ ਨਾ ਛੋੜਿਓ ਨੇ ਬਾਦਸ਼ਾਹ ਕੋ ਕਾਵੜ ਲੱਗਦੀ ਹੈ ਜਲ ਦਿਵਾਰ ਤੇ ਦਰਦ ਤੇ ਜੁੱਤੀ ਦਾ ਪੋਲਾ ਮੂੰਹਾ ਕਰ ਸਕਦੇ ਨੇ ਪੁੱਤ ਨੂੰ ਪਤਾ ਲੱਗ ਪੈਂਦਾ ਅੱਜ ਅੱਬਾ ਹੁਣੇ ਨਾਰਾਜ਼ ਬਸ ਉਹ ਜੁੱਤੀ ਦਾ ਪੋਲਾ ਮੂੰਹਾ ਕੀਤੇ ਬਾਦਸ਼ਾਹ ਦੇ ਪੁੱਤ ਕੋ ਪਤਾ ਲੱਗੇ ਜਲੇ
ਉਹ ਨਿਕਲਦਾ ਆਮਾਨ ਜੇ ਲੈ ਨਿਕਲ ਸਦਾਗਰ ਦਾ ਪਤ ਕੋਈ ਪਤਾ ਲੱਗ ਗਿਆ ਯਾਰ ਮੇਰਾ ਨਿਕਲਦਾ ਵੇ ਦੁਹਾਏ ਮੋਹ ਕਰ ਗਿਆ ਬਾਂਧੇ ਵਗਦੇ ਬਾਂਧੇ ਵਗਦੇ ਬਾਂਧੇ ਵਗਦੇ ਜੰਗਲ ਵੀ ਆ ਬਾਂਧ ਦੇ ਵਿੱਚ ਲੱਗ ਗਏ ਕਹੀਂ ਵਸੋਂ ਤੇ ਨਾ ਚੜੇ ਸਾਲ ਗੁਜ਼ਰੇ ਜਾਂ 6 ਮਹੀਨੇ ਗੁਜ਼ਰੇ ਪੰਜਾਂ ਦੀ ਸ਼ਿਕਲ ਅਜ ਕੋਈ ਨਾ ਸਦਾਗਰ ਦਾ ਪੁੱਤ ਰੱਖੇ ਯਾਰਾ ਬੇਹਾਲੋ ਹਾਲ ਥੀ ਗਿਆ ਕਹੀਂ ਸ਼ਹਿਰ ਜਲੂ ਕਹੀਂ ਨਾਈ ਕੋ ਟਕਰੂ ਹੱਦਾਂ ਮਤ ਫਰਮਾਉ ਉੱਥਾਂ ਵਾਂਦੇ ਵਗਦੇ ਗਏ ਸ਼ਹਿਰ ਦੇ ਵਿੱਚ ਨਾਈ ਕਿਨੇ ਪੁੱਛਣ ਯਾਰ ਅਸਾਂ ਪੱਛਾਂ ਕਿ ਕਿਕਣੇ ਹੈ ਹਜਾਮਤ ਹੀ ਬਣਵਾਉਣੀ ਸੀ ਉਹਨੇ ਉਹਦੀ ਹਜਾਮਤ ਹੀ ਨਾਈ ਬਣਵਾਈ ਜੇਲੇ ਉਹ ਬਣਾ ਕੇ ਧਾ ਧੋ ਕੇ ਨਾਈ ਕਿਨੇ ਪੁੱਛਣ ਇੱਥਾ ਕੋਈ ਗੋਦਾ ਹੇ ਟਿਕਾ ਹੋਣ ਵਾਲਾ ਇੱਥਾ ਕੋਈ ਗੋਦਾ ਹੈ ਉਹਨੇ ਕਿ ਜੀ ਆਏ ਤੇ ਗੋਦਾ ਜਿਲੋ ਤੋਂ ਆਪਣੇ ਘਰ ਪੁੱਛਿਆ ਨੇ ਉਹ ਨਾਈ ਦਾ ਨਾਂ ਲਾਇਆ ਬਾਦਸ਼ਾਹ ਦੇ ਪੁੱਤਰ ਕੋ ਤਾਂ ਸਦਾਗਰ ਦੇ ਕੋ ਨਾਲ ਅੱਗੋ ਵਜਣ ਤਾਂ ਜਿੱਥਾਂ ਵਾਂਜੋ ਟਿੱਕੇ ਨੂੰ ਬਾਦਸ਼ਾਹ ਦੇ ਪੁੱਤ ਦਸਾ ਵਰਿਆ ਉਹਨੇ ਜਲ ਦਿੱਠੇ ਉਹਨੇ ਆਖਿਆ ਆ ਮੇਰਾ ਅੱਲਾਹ ਇਹ ਤਾਂ ਸਾਰਾ ਜਮਾਤਰਾ ਆ ਗਏ ਆਪਣੇ ਘਰ ਵਾਲੇ ਕੋ ਗਿਣਨ ਉੱਥਾਂ ਵਾਂਜ ਕੇ ਗੋਦਾ ਉਹਨੇ ਹੁੰਦਾ ਸੱਤ ਮਾਰ ਦੇ ਖੱਡਾ ਬਣਾਇਆ ਆਪਣੇ ਜਮਾਤਰਾ ਸੀ ਤਾਂ ਸਦਾਗਰ ਦਾ ਖੜਾ ਤਲੇ ਬਣਿਆ ਉਹਨੇ ਉਹ ਹੇਠ ਸੁੱਤਾ ਪਏ ਉਹ ਦੂਹੇ ਦਾਲ ਮਾਰ ਉੱਤੇ ਸੁੱਤੇ ਪਏ ਉਹੀ ਸ਼ਹਿਰ ਦੇ ਵਿੱਚ ਇੱਕ ਜੋਗੀਆ ਰਾਤ ਦੇ 12:00 ਵਜੇ ਬਾਦਸ਼ਾਹ ਦਾ ਆਡਾ ਰਾਤੋਂ ਬੀਨ 1 ਘੰਟਾ ਵਜਾ ਕੇ ਦਿਖਾ ਵੱਲ ਮੈਂ ਤਾਂ ਕੋਈ ਨਾ ਸੁਣਾ ਉਹ ਡੀ ਕੋ ਬੀਨ ਬਾਦਸ਼ਾਹ ਨਾ ਚਲਾ ਵਣ ਦਾ ਜਾਦੂ ਜੁਹਾਈ ਬੀਨ ਹੁਣ ਬਾਦਸ਼ਾਹ ਦਾ ਜਮਾਤਰਾ ਤੇ ਠੀਕ ਇਕੱਠੇ ਸੁੱਤੇ ਪੈਣ ਜੋਗੀ ਉੱਥਾਂ ਬੀਨ ਪਿਆ ਵਜੇਂਦੇ ਉਹ ਬੰਦੇ ਕੁਹਾਈ ਬਾਦਸ਼ਾਹ ਦੇ ਪੁੱਤਰ ਕੁਹਾਈ ਜਗਾਰਾ ਜੰਗਲ ਵੀ ਆਬਾਨੇ ਜੋ ਬਤਾ ਰਹੇ ਉਹ ਕੋ ਨਿੰਦਰ ਆ ਗਈ ਉਹਦੀ ਘਰ ਵਾਲੀ ਕੋ ਨਿੰਦਰ ਕੋਈ ਨਹੀਂ ਆਈ ਜਾਂਦਾ ਘਰ ਵਾਲਾ ਸੁੱਤਾ ਪਿਆ ਉਹ ਸੁਜਾ ਕਈ ਊਂ ਜਲੇ ਬੀਨ ਵਜਾਈ ਉਹ ਚੁੱਪ ਕਰਕੇ ਲੱਖੀ ਆਈਏ ਤਲੇ ਲਾਹ ਕੇ ਸਿੱਧਾ ਜੋਗੀ ਦੇ ਕੋਲ ਗਈਏ ਜੋਗੀ ਜਲੇ ਦਿੱਥੇ ਤਿੰਤੀ ਦੇ ਡਾਂਹੇ ਦੀ ਆਵਾਜ਼ ਆਈਏ ਊਂ ਤਿੱਖੇ ਤਿੱਖੇ ਬੀਨ ਕੋ ਬੰਦ ਕਰਕੇ ਲੁਕਾ ਰੱਖੀ ਬਾਦਸ਼ਾਹ ਦੀ ਧੀ ਜਲੇ ਉੱਥਾਂ ਅਪੜੀ ਉਹ ਆਖੇ ਜੋਗੀਆ ਬੀਨ ਸੁਣਵਾ ਉਹ ਆਖੇ ਤੈਨੂੰ ਪਤਾ ਕਾ ਨਹੀਂ ਪਿਓ ਤੇਰੇ ਦਾ ਆਡਰ 1 ਘੰਟਾ ਉਹ ਮੇਰਾ ਘੰਟਾ ਥੀ ਗਿਆ ਪੂਰਾ ਹੁਣ ਮੈਂ ਬੀਨ ਨਹੀਂ ਸੁਣਵਾ ਸਕਦਾ ਉਹ ਆਖੇ ਮੈਂ ਤਾਂ ਬੀਨ ਸੁਣ ਸਾ ਮੈਂ ਰਾਤ ਕੋ ਔਰਤ ਥੀ ਕਿ ਇਤਨੀ ਮੰਜ਼ਲ ਮਾਰ ਰਹੀ ਹਾਂ ਤੇਰੀ ਬੀਨ ਦੀ ਆਸ਼ਿਕਾਂ ਮੈਂ ਕੋ ਬੀਨ ਸੁਣਵਾ ਉਹ ਆਖੇ ਮੈਂ ਨਹੀਂ ਸੁਣਾਂਗਾ ਆਖਿਰਕਾਰ ਉਹਨਾਂ ਨੇ ਮਜਬੂਰ ਕੀਤੇ ਜੋਗੀ ਆਖੇ ਅਸਲੋ ਬੀਨ ਸੁਣਨੀ ਉਹ ਆਖੇ ਬਿਲਕੁਲ ਸੁਣਨੀ ਜੋਗੀ ਆਖੇ ਗਾਲ ਐਵੇਂ ਆਪਣੇ ਘਰ ਦਾ ਸਿਰ ਘਰ ਵਾਲੇ ਦਾ ਸਿਰ ਕਲਮ ਕਰਕੇ ਆਂਡੇ ਮੈਂ ਤਾਂ ਬੀਨ ਸੁਣ ਵੈਸਾ ਨਾ ਨਹੀਂ ਸੁਣਾਂਗਾ ਊਂ ਜੋਗੀ ਕੋ ਪਤਾ ਹਾ ਸਾਡੇ ਬਾਦਸ਼ਾਹ ਦੇ ਜਮਾਤਰੇ ਦਾ ਤੇ ਬਾਦਸ਼ਾਹ ਦਾ ਜਿਹੜਾ ਹੈ ਨਾ ਇਹ ਉੱਥਾਂ ਵੈਸੀ ਨਾ ਇਹ ਸਿਰ ਕਲਮ ਕਰ ਸਕਦੀ ਨਾ ਮੈਂ ਬੀਨ ਸੁਣ ਵੈਸਾ ਉਹ ਤੇ ਆਪਣੇ ਹੱਥ ਨਾਲ ਸਮਾਈ ਕਰੀ ਆਈ ਬਸ ਉਹ ਵੱਲੀ ਆਈਏ ਸਿੱਧੇ ਸੱਤ ਮਾਰ ਤੇ ਲੱਗੇ ਗਈ ਉੱਥਾਂ ਗਈ ਘਰ ਵਾਲਾ ਨਿੰਦਰ ਪਿਆ ਛੁਰਾ ਚਾਹ ਕੇ ਘਰ ਵਾਲਾ ਦਾ ਸਿਰ ਚੱਕ ਕੇ ਸਿਰ ਕੱਟ ਕੇ ਲੱਥੀ ਆਈਏ ਇਹ ਗਈਏ ਤੇ ਵੱਲੀ ਆਈਏ ਸਦਾਗਰ ਉਹਦਾ ਯਾਰ ਸੁਜਾ ਕਾ ਜੇਲੇ ਗਈਏ ਤੇ ਵੱਲੀ ਆਈਏ ਉੱਠੀ ਜਬਾਂ ਪੈ ਗਏ ਉਹ ਭਜਾਈ ਘੰਟਾ ਥੀ ਗਿਆ ਤੂੰ ਅੱਗੇ ਗਈ ਹੁਣ ਗਈਏ ਬਸ ਸੱਤ ਮਾਰ ਤੇ ਵਲਾ ਵੱਲੀ ਆਈਏ ਕਿਆ ਗੱਲ ਊਂ ਆਖੇ ਮੇਰੀ ਬਾਂਹ ਛੋੜ ਲੈ ਨਾ ਤਾਂ ਇੱਥਾਂ ਹੀ ਕੋਈ ਬਈ ਚੋ ਬਈ ਥੀ ਵੇਸੀ ਊਂ ਆਖੇ ਨਾ ਬਈ ਚੋ ਬਈ ਥੀ ਵੀ ਜੇ ਬਾਂਹ ਮੈਂ ਨਹੀਂ ਸੁਣਿਆ ਮੈਂ ਤਾਂ ਗੱਲ ਪੁੱਛਾਂ ਇਹ ਹੁਣੇ ਗਈਏ ਤੇ ਵਲਾ ਵੱਲੀ ਆਈਏ ਕੱਚ ਸਿਰ ਚਾਈ ਖੜੀ ਆਈ ਲੁਕਾਈ ਖੜੀ ਆਈ ਟਿਕੇ ਟਿਕੇ ਸਿਰ ਭੁਕਾ ਸਕਿਆ ਧਾਰ ਪੇਟ ਖਤ ਕੀਤੀ ਐਸ ਸਦਾ ਘਰ ਦਾ ਪੁੱਤ ਟੱਲੇ ਸੁੱਤਾ ਪਿਆ ਮੇਰੇ ਘਰ ਵਾਲਾ ਦਾ ਸਿਰ ਕੱਟ ਗਿਆ ਰੇਤ ਚਾਹ ਕੇ ਸਿਰ ਦਾ ਸੱਚੇ ਰਾਤ ਕਰ ਲਈ ਸਰ ਉੱਠਣ ਸ਼ਹਿਰ ਦੇ ਬੰਦੇ ਆਵਣ ਤੇ ਬਾਦਸ਼ਾਹ ਦਾ ਜਮਾਤਰਾ ਕਤਲ ਥਿਆ ਪਏ ਸਦਾ ਘਰ ਦਾ ਪੁੱਤ ਨਾਲ ਖੜੇ ਬਾਦਸ਼ਾਹ ਦੀ ਧੀ ਕੋ ਪਕੜੀ ਖੜੀ ਇਹੋ ਕਾਤਲੀਏ ਮੇਰੇ ਘਰ ਵਾਲੇ ਦਾ ਇੱਕੋ ਕਾਬੂ ਕਰੋ ਬਾਦਸ਼ਾਹ ਉਹੀ ਵੇਲੇ ਫਟਾਫਟ ਉਹ ਢੱਕ ਦਿੱਤਾ ਸਵੇਰ ਥੀ ਗਈ ਬਾਦਸ਼ਾਹ ਐਲਾਨ ਕਰਾਇਆ ਬਈ ਇਹ ਬੰਦੇ ਨੇ ਮੇਰੇ ਜਮਾਤ ਦਾ ਸਿਰ ਕਤਲ ਕੀਤੇ ਇਹਦੇ ਬਾਰੇ ਕਿਆ ਸਜ਼ਾ ਥਈ ਹੋਈ ਮਰ ਕੇ ਆਖਿਆ ਬਈ ਇਹੋ ਜਿਹਾ ਟੋਇਆ ਮਾਰੋ ਛਾ ਊਂ ਟੋਏ ਦੇ ਵਿੱਚ ਇੱਕੋ ਖੜਾਓ ਘੋੜੇ ਹੋਵਣ ਉੱਤੇ ਭੱਲਾ ਚਾਹਤਾ ਹੋਇਆ ਹੋਵੇ ਇਹਦੇ ਬੇਰੇ ਕਰਕੇ ਉਡਾਇਆ ਵਜੇ ਇਹ ਬੰਦੇ ਕੋ ਹੁਣ ਟੋਇਆ ਮਾਰੀ ਖੜਨ ਉਹ ਸਦਾਗਰ ਦੇ ਪੁੱਤਰ ਕੋ ਬਾਦਸ਼ਾਹ ਦੇ ਪੁੱਤਰ ਦੇ ਯਾਰ ਕੋ ਖੱਡੇ ਚ ਲਹਿੰਦੇ ਪੈ ਇਹੋ ਐਲਾਨ ਜੋਗੀ ਸੁਣ ਕੇ ਦਹਾ ਜੋਗੀ ਆਖੇ ਵਿਆਂ ਪਤਾ ਕਰਾਂ ਜੋ ਕਿਆ ਥਾਏ ਆਮਨ ਤੇ ਸਦਾਗਰ ਕੋ ਖੱਡੇ ਦੇ ਵਿੱਚ ਖੜੇ ਪੈਣ ਜੋਗੀ ਆਖੇ ਬਾਦਸ਼ਾਹ ਸਲਾਮਤ 1 ਮਿੰਟ ਚੰਬੀ ਬਾਦਸ਼ਾਹ ਚੁੱਪ ਕਰ ਗਿਆ ਜੋਗੀ ਪਿਆ ਦੇ ਗਾਲ ਐਵੇਂ ਪਹਿਲੇ ਸੁਣ ਮੈਂ ਕਹਿੰਦਾ ਹਾਲ ਜਾ ਇਹ ਖੜਸੀ ਖੱਡੇ ਦੇ ਵਿੱਚ ਜਾ ਮੈਂ ਖੜਸਾ
ਕਿਹਾ ਜੀ ਸੁਣਾ, ਮੈਂ ਕਿਹਾ ਤੇਰੇ ਕੋਲ ਪਤਾ ਹੈ ਮੈਂ ਇੱਕ ਘੰਟਾ ਬੇਨ ਵਜਣਾ, ਮੈਂ ਉਹ ਘੰਟਾ ਚਲੇ ਆਏ, ਮੈਂ ਉਹ ਬੇਨ ਬੈਠਾ ਵਜਣਾ, ਮੈਂ ਇਹ ਤੇਰੀ ਧੀ ਭੱਜਦੀ ਗਈ, ਮੈਂ ਕੋਈ ਆਖੇ ਦੀ ਬੇਨ ਸੁਣਾ, ਮੈਂ ਆਖੇ ਮੈਂ ਬੇਨ ਨੀ ਸੁਣ, ਮੈਂ ਮੇਰੀ ਭਤਰੀਜੀ ਸੀ ਨੀ ਹੈ, ਮੇਰਾ ਬਾਦਸ਼ਾਹ ਫਿਰਾ ਸੀ, ਉਹ ਆਖਦੀ ਸੀ ਰੱਬ ਉਥਰਾ ਤੂੰ ਮੇਰੀ ਧੀ ਕੋ ਬੇਨ ਸੁਣ ਲੈਣਾ, ਮੈਂ ਇਹ ਗੱਲ ਤੇ ਅੜ ਗਿਆ, ਇਹ ਇੱਜ਼ਤ ਕਰ ਗਈ ਹੈ ਜੋ ਵੀ ਮੈਂ ਬੇਨ ਸੁਣ ਕੇ ਰਹਾ ਸਾ, ਨਾ ਤੇਰੇ ਕੋ ਕਤਲ ਕਰਕੇ ਲੈ ਸਾ, ਮੈਂ ਕਿ ਹੁਣ ਮੇਰੇ ਸਿਰ ਤੇ ਜੁੜ ਗਈ, ਮੈਂ ਕੋ ਤਾਂ ਪਤਾ ਹਾ ਤੇਰਾ ਜਮਾਤ ਰਾ ਜਿਹੜਾ ਲਈ ਵਧੇ ਉਹ ਰੁੱਠਾ ਵਧੇ, ਉਹੀ ਕੋ ਲੱਭਣਾ ਕਾ ਨੀ, ਮੈਂ ਕੋ ਆਖੇ ਬਾਣੀ ਘਰ ਵਾਲਾ ਦਾ ਸਿਰ ਕਲਮ ਕਰ ਰਹਾ ਮੈਂ ਤਾਂ, ਮੈਂ ਤਾਂ ਕੋ ਬੇਨ ਸੁਣ ਲੈ ਸਾ, ਨਾ ਸੁਣ, ਮੈਂ ਕੋ ਇਲਮ ਨਾ ਹਾ ਜੋ ਜਮਾਤ ਰਾ ਤੇਰਾ ਅੱਜ ਸਾਈਂ ਤੇਰੇ ਕੋਲੋਂ ਟਿਕਿਆ ਪਿਆ, ਇਹ ਸਿਰ ਤਰੀ ਠੀਕ ਕਿੱਥੇ ਖੜੀਏ, ਆਖਿਆ ਕੋ ਮੈਂ ਹੁਣ ਮੈਂ ਹੱਕਦਾਰ ਹਾਂ ਜਾਂ ਤੇਰੀ ਧੀ ਹੱਕਦਾਰ ਹੈ, ਇਹ ਸੱਦਾ ਕਰਦਾ ਬੱਚਾ ਇਹ ਨਾ ਜਾਏ, ਇਹ ਨਾ ਜਾਏ, ਬਾਦਸ਼ਾਹ ਨੇ ਆਪਣੀ ਧੀ ਨਾਲ ਉਹ ਸਦਾ ਕੀਤੀ, ਜੇਹੀ ਊ ਜੋਗੀ ਉਹ ਕੁਲਸ਼ਾ ਉਹਦੇ ਨਾਲ ਉਹ ਸਦਾ ਪੂਰੀ ਕੀਤੀ, ਉਸ ਊ ਜ਼ਮਾਨੇ ਦੇ ਵਿੱਚ ਫੈਸਲੇ ਹੱਕ ਦੇ ਥੀਂਦੇ ਹਨ, ਅੱਜ ਥੜ ਬਾਰੀ ਦਾ ਦੌਰ ਹੈ, ਜਿਹੜਾ ਬੰਦਾ ਸ਼ੁਦਾ ਗਰੀਬ ਹੈ ਇਹ ਸੱਚਾ, ਉਹਦੇ ਨਾਲ ਕੋਈ ਗੱਲ ਨਹੀਂ, ਉਹਦੇ ਨਾਲ ਕੋਈ ਗੱਲ ਨਹੀਂ, ਚਲੇ ਉਕੂ ਬੇਰੇ ਬੇਰੇ ਕਰਾ ਛੋੜਿਓ ਨੇ ਸਦਾਗਰ ਦਾ ਪੁੱਤਰ ਪਿਆ ਦੇ ਉਹ ਬਾਦਸ਼ਾਹ ਕੋ ਅੱਲਾ ਵਾਸਤੇ ਇੱਕ ਮੇਰਾ ਅਰਜ਼ ਹੈ, ਮਿਹਰਬਾਨੀ ਕਰ ਮੇਰੀ ਗੱਲ ਮੰਨ, ਉਹ ਆਖੇ ਜੀ ਦੱਸ, ਉਹ ਆਖੇ ਇਹ ਯਾਰ ਮੇਰੇ ਦੀ ਲਾਸ਼ ਹੈ, ਇਹ ਮੈਂ ਕੋ ਅੱਲਾ ਵਾਸਤੇ ਬਸ, ਜੇ ਇਹ ਕੋ ਦਫਨੇ ਨਾ ਮੈਂ ਕੋ ਨਾਲ ਦਫਨਾ, ਗੱਲ ਹਿੰਦੂ ਹੈ ਨੀ ਹੱਕ ਤੋਂ, ਉਹ ਆਖੇ ਯਾਰ ਗੱਲ ਤਾਂ ਕਸ਼ੇ ਕੋ ਨਹੀਂ, ਤੇ ਹੁਣ ਮਈਆ ਜੋ ਹੈ ਕੋ ਚੱਕਰਸ ਹੈ, ਉਹ ਆਖੇ ਕਸ਼ੇ ਨਾ ਕਰਾ, ਜਿੱਥਾਂ ਥੱਕ ਸਾਂ ਸਹੀ ਕਰ ਸਾਂ, ਇਹਦਾ ਰੁੱਖ ਦੇ ਕੇ ਸਾਂ, ਮੇਰਾ ਨਿਸ਼ਾ ਮਿਟ ਗਿਆ ਸੀ, ਮੇਰਾ ਯਾਰ ਹੈ, ਮੈਂ ਕੋ ਤੋਂ ਸੰਦੋਕ ਹੀ ਬਣਵਾ ਦੇ, ਇਹ ਲਾਸ਼ ਵਿੱਚ ਪਾ ਦੇ, ਮੈਂ ਸਿਰ ਦੇ ਚਾਹ ਕੇ ਆਪਣੀ ਜ਼ਿੰਦਗੀ ਗੁਜ਼ਾਰ ਸਾਂ, ਊਂ ਗੋਦਾ ਸੰਦੂਕ ਬਣਾ ਦਿੱਤੀ, ਸੰਦੂਕ ਬਣਾ ਕੇ ਲਾਸ਼ ਵਿੱਚ ਪਾ ਦਿੱਤੀ, ਨੇ ਸਦਾਗਰ ਦਾ ਪੁੱਤ ਸਿਰ ਦੇ ਚਾਹ ਕੇ ਤੁਰ ਪਏ, ਵਾਂਦਾ ਵਗਦਾ ਜਿੱਥੋਂ ਮੈਂ ਰਾਤੀ ਵਿੱਚ ਚੱਕ ਪਵੇ, ਜਿਹੜੇ ਰੂਹ ਆਖੇ ਉਹਦਾ ਰੁੱਖ ਦੇ ਗਿਨੇ, ਉਧਰ ਰਹਿ ਗਿਆ ਕਿੱਥੇ, ਤਿੰਨ ਮਹੀਨੇ ਗੁਜ਼ਰੇ, ਦੋ ਮਹੀਨੇ ਗੁਜ਼ਰੇ, ਪਿੱਛੇ ਆ ਥੱਕੇ, ਹੁਣ ਬਈ ਮੂਹੀ ਲਾਸ਼ ਕੋ ਚਾਹੀ ਵਧਾ, ਕਤਲ ਥਈ ਹੋਈ ਕੋ ਚਾਹੀ ਵਧਾ, ਬੋਕੀ ਨੇ ਅੰਜ ਮਰਦਾ ਕਈ ਵਸੋਂ ਦੇ ਵਿੱਚ, ਵਾਂਧਾ ਵਗਦਾ ਇੱਕ ਸ਼ਹਿਰ ਦੇ ਨਾਲ ਵਜੀਏ, ਦੇਖੇ ਤਾਂ ਇੱਕ ਬਾਗ ਹੈ, ਅੱਠ ਦਾ ਕਿਲੇ ਦਾ ਬਣ ਕੇ ਇੱਕ ਬਾਗ ਵਾਲੇ ਬੂਟੇ ਦੇ ਵਿੱਚ ਦੇ ਜਾਂ ਸੰਦੂਕ ਲੁਕਾ ਰੱਖੀ ਹੈ, ਕੁੰਡਾ ਜੰਦਰਾ ਦਿੱਤੀ ਹੈ, ਸਿੱਧਾ ਲੱਗਾ ਕਿ ਸ਼ਹਿਰ ਉੱਥਾਂ ਬਣ ਕੇ ਘਾਤੇ ਹਮਾਮ ਦੇ ਹਜਾਮਤ ਬਣਵਾਈਏ, ਉਹਨੇ ਕਹਾ ਕਿ ਯਾਰ ਮੈਂ ਭੁੱਖਾ ਵਧਾਂ, ਕੋਈ ਹੋਟਲ ਦਾ ਕੋਈ ਰੋਟੀ, ਉਹਨੇ ਆਖਿਆ ਹੋਟਲ ਦਾ ਰੋਟੀ ਕੋਈ ਨਹੀਂ, ਇੱਥਾਂ ਹੀ ਇੱਕ ਸਦਾਗਰ ਬਾਂਧੇ ਉਹ ਰੋਟੀ ਦਿੰਦੇ, ਉਹਨੇ ਤਾਂ ਨਾਲ ਲਾਏ ਉਹ ਸਦਾਗਰ ਦੇ ਦਰ ਦਵਾਈ ਖੜਾ, ਨੇ ਸੱਡ ਮਾਰੇ ਨੇ ਆਵੇ ਸਦਾਗਰ ਦੇਖੇ ਤਾਂ ਸੁਭਾਨ ਅੱਲਾਹ ਸਾਡਾ ਜਮਾਤਰਾ ਆਇਆ, ਉਹ ਸਦਾਗਰ ਆਪਣੇ ਜਮਾਤਰੇ ਕੋ ਘਰ ਗਿਣ ਗਿਆ, ਉਹਦੇ ਕਿਤੇ ਰੋਟੀ ਬਣਵਾਇਆ, ਰੋਟੀ ਬਣਵਾ ਕੇ ਖਵਾ ਪਿਲਾ ਕੇ ਉਹਦਾ ਬਿਸਤਰਾ ਬਣਾ ਦਿੱਤਾ, ਉਹ ਉਹਦੀ ਘਰ ਵਾਲੀ ਆ ਕੇ ਆਪਣੇ ਘਰ ਵਾਲੇ ਇਕੱਠੇ ਸਮ ਗਈ, ਉਹ ਕੋ ਲਾਸ਼ ਉੱਥਾਂ ਫੁੱਲ ਗਈ, ਮੈਂ ਆਪਣੇ ਯਾਰ ਦੀ ਲਾਸ਼ ਤੇ ਚਈ ਵਧਾਂ, ਇੱਥਾਂ ਆ ਗਏ ਚੱਕਰਾਂ ਦੇ ਵਿੱਚ, ਹੁਣ ਸੁੱਤੇ ਪੈ ਸੱਦਾ ਕਰਦੇ ਪੁੱਤ ਕੋ ਨਿੰਦਰ ਆਈ ਪੀਏ, ਉਹਦੀ ਘਰ ਵਾਲੀ ਸੁਜਾਗ ਪਈ, ਟਾਹਲੀ ਦੇ ਉੱਤੇ ਚਿਬਰੀ ਦਾ ਚਿਬਰਾ ਬੈਠਿਆ, ਚਿਬਰਾ ਪਿਆ ਤੇ ਚਿਬਰੀ ਕੋ ਮਰੇ, ਅੱਜ ਕੋਈ ਗਾਲ ਸੁਣਵਾ, ਚਿਬਰੀ ਪਿਆ ਦੀ ਮਰੇ ਦੱਸ ਕਿਹੀ ਗਾਲ ਸੁਣਦੇ, ਹੱਡ ਵਰੀ ਤੀ ਸੁਣਾਵਾਂ, ਜਹਾਨ ਵਰੀ ਤੀ ਸੁਣਾਵਾਂ, ਉਹ ਕਿ ਮਰੇ ਕੋਈ ਜਹਾਨ ਵਰੀ ਤੀ ਸੁਣਾ, ਉਹ ਕਿ ਜਿਹੜਾ ਬੰਦਾ ਸੱਤ ਮਾਰਦੇ ਸੁੱਤਾ ਪਏ, ਤਗੀ ਸਮੇਂ ਤੱਕ ਇਹ ਨਿੰਦਰੋ ਸੀ, ਉਹ ਕਿ ਹਾਂ, ਉਹ ਕਿ ਨਾ, ਇਹ ਨਿੰਦਰ ਕੋਈ ਸ਼ੁਦਾ, ਇਹ ਇੱਕ ਯਾਰ ਦੀ ਲਾਸ਼ ਚਾਹੀ ਵਧੇ, ਬਾਗ ਦੇ ਵਿੱਚ ਰੱਖੀ ਵਧੇ, ਇੱਥਾਂ ਉਹ ਸਾਵਰੇ ਦੇ ਵਿੱਚ ਆ ਗਏ, ਇੱਥਾਂ ਹੀ ਕੋਈ ਸੱਤ ਸਾਵਰੇ ਖੱਲਾ ਬਣਾ ਰਿਕੇ, ਇਹ ਊ ਫਿਕਰ ਪੈ ਗਿਆ, ਉਹ ਕਿ ਕੋਈ ਕਮਲਾ ਤਾਂ ਨਹੀਂ, ਇਹ ਮੋਏ ਹੋਏ ਬੰਦੇ ਕੋ ਕਤਲ ਥਏ ਹੋਏ ਕੋਈ ਚਾਹੀ ਵਧੇ, ਕੋਈ ਚੱਕਰੇ ਸੀ, ਇਹ ਹੁਣ ਬਲਾ ਜ਼ਿੰਦਾ ਥੀ ਸੰਗਦੇ, ਊ ਆਖੇ ਹਾ ਜ਼ਿੰਦਾ ਥੀ ਸੰਗਦੇ, ਇਹ ਇੱਕ ਸ਼ਰਤ ਨਾਲ ਥੀ ਸੀ, ਊ ਆਖੇ ਜੀ ਕਿਵੇਂ ਥੀ ਸੀ, ਊ ਆਖੇ ਤਰੀ ਸਿਪਾਰੇ ਔਰਤ ਕੁਰਾਨ ਦੇ ਪੜ੍ਹੀ ਹੋਈ ਹੋਵੇ, ਵਜ਼ੂ ਕਰਕੇ ਖੁਦਾ ਦੇ ਘਰ ਚ ਲਾਸ਼ ਟਾ ਕੇ ਬਣ ਕੇ ਰੱਖੇ, ਸਿਪਾਰੇ ਸਿਪਾਰੇ ਦੇ ਫੋਕਾ ਰਹਿੰਦੀ ਆਵੇ, ਜਲੇ ਤਰੀ ਸਿਪਾਰੇ ਕੁਰਾਨ ਦੇ ਪੂਰੇ ਥੀ ਵੇ, ਕਲਮਾ ਮਾਰ ਕੇ ਉੱਠੀ ਦਾ, ਇਹ ਚਿਬਰੀ ਤੇ ਚਿਬਰਾ ਇਹ ਬੈਠੇ ਨੇ ਇੱਕ ਬਹਿਣ ਨਾਲ ਹਾਲ ਹਵਾਲ ਕਰਨ ਦੇ, ਸਦਾ ਕਰ ਨਿੰਦਰੇ ਸਦਾ ਕਰ ਦੀ ਘਰ ਵਾਲੀ ਇਹ ਗੱਲ ਸੁਣ ਦੀ, ਜਿਹੜਾ ਲਾਸ਼ ਸਹੀ ਵਧਾ ਉਹ ਤਾਂ ਨਿੰਦਰੇ, ਉਹ ਲੱਥੀ ਹੈ ਚਿਬਰੀ ਦੇ ਚਿਬਰੇ ਦੀ ਗੱਲ ਸੁਣ ਕੇ,
ਉਹ ਲੱਥੀ ਏ ਲਾਹ ਕੇ ਫਿਰਦੀ ਫਿਰਦੀ ਸਾਰੇ ਬਾਗ ਦੇ ਵਿੱਚ, ਜਲੇ ਉਹ ਸੱਤ ਮਾਰਦੇ ਤਲੇ ਲੱਥੀ ਸਦਾ ਕਰਦੇ ਨੇ ਰੁਕਣ ਗਏ। ਮੂੰ ਆਖੇ ਯਾ ਅੱਲਾ ਭਾਵੇਂ ਮੇਰੇ ਯਾਰ ਨਾਲ ਜਿਵੇਂ ਕੰਮ ਕੀਆ, ਮੇਰੀ ਘਰ ਵਾਲੀ ਭਾਵੇਂ ਉਹ ਕਰਨ ਦੀ। ਚੁੱਪ ਕਰਕੇ ਲੱਥਾ ਆਏ ਅੱਗੋ ਸਦਾ ਕਰਦੀ ਧੀ, ਪਿੱਛੋਂ ਹੁੰਦਾ ਘਰ ਵਾਲਾ ਸਾਰਾ ਬਾਗ ਫਿਰਦੀ ਫਿਰਦੀ। ਉਹ ਇਹ ਪਤਾ ਤਾਂ ਕਹਿਣਾ ਕਿਹੜੇ ਬੂਟੇ ਦੇ ਤਲੇ ਪਈਏ ਸੰਦੋਖ, ਵੰਨੀਏ ਤਾਂ ਇੱਕ ਬੂਟੇ ਦੇ ਵਿੱਚ ਸੰਦੋਖ ਪਈਏ। ਤਰੀਵੇਂ ਤੋਂ ਖੜਾ ਕੀਤੇ ਖੜਾ ਕਰਕੇ ਸਿਰ ਦੇ ਚਾਹ ਕੇ ਨਾਲ ਇੱਕ ਮਸੀਹ ਤੇ ਉਹਦੇ ਵਿੱਚ ਗਿਣ ਗਏ। ਉਹਦਾ ਜੰਦਰਾ ਕੁੰਡਾ ਬੰਨਤ ਉਹ ਲਾਸ਼ ਕੱਢ ਕੇ ਉਹ ਪਿੱਛੋਂ ਚੁੱਪ ਕਰਕੇ ਵਧੇ ਕਿਹਾ ਵਿਦੇ ਥਾ ਪਏ ਅੰਤ ਕਰੇ ਦੀ ਕਿਆ ਇਹ ਲਾਸ਼ ਚ ਸੈਦੀ ਪਈ ਕਿੱਡੇ ਕਰੇ ਚੱਕ ਦੇ ਨੇ ਖਾਂਦੀ ਇਹ ਕਿਆ ਕਰੇ ਚੱਕ। ਜਲੇ ਮਸੀਹ ਤੇ ਗੰਗੀ ਨਲਕੇ ਦੇ ਗਈਏ ਵਰਨੂੰ ਕਿਤੇ ਵਰਨੂੰ ਕਰਕੇ ਆਉਂਦੀ ਲਾਸ਼ ਬਾਹਰ ਕੱਢੀਏ। ਹਰ ਨਾਲ ਸਿਰ ਲਾਏ ਸੀ ਸਿਰਾਂ ਦੀ ਵਾਲੇ ਪਾਸੋਂ ਕੁਰਾਨ ਕੋ ਚਾਹ ਕੇ ਬਹਿ ਗਏ ਪੜ੍ਹ। ਉਹਦਾ ਘਰ ਵਾਲਾ ਆ ਕੇ ਬਾਹਰੋਂ ਦਰਵਾਜ਼ੇ ਤੇ ਲੁੱਕ ਬੈਠੇ ਜੋ ਵੀ ਇਹ ਕਿਆ ਪੇ ਕਰ ਦੀਏ। ਜਲੇ ਕੁਰਾਨ ਪੜ੍ਹਨ ਲੱਗੀ ਉਹ ਪਤਾ ਲੱਗ ਗਿਆ ਜੋ ਵੀ ਇਹ ਕੁਰਾਨ ਪਈ ਪੜ੍ਹਦੀ ਹੈ। ਆਰਾਮ ਕਰਕੇ ਬੈਠਾ ਰਹਿ ਗਿਆ ਸਾਰੀ ਰਾਤ ਉਹ ਮਾਈ ਪੜ੍ਹਦੀ ਰਹਿ ਗਈ। ਜਲੇ ਨਮਾਜ਼ ਵੇਲਾ ਥੇ ਤਰੀ ਸਿਪਾਰੇ ਰੰਗ ਪੂਰੇ ਕੀਤਨ ਤ੍ਰਿਵੀਮਾ ਜਲੇ ਫੋਕਾ ਦਿੱਤਾ ਸੀ ਜਲੇ ਉਹਦੀ ਨਿੰਦ ਰੁਖੜੀ ਹੈ। ਉਹ ਆਖੇ ਯਾਰ ਮੈਂ ਕੋ ਨਿੰਦਰ ਆ ਗਈ ਯਾਰ ਮੇਰਾ ਚਲੇ ਗਏ ਬਸ ਆ ਕੇ ਮੈਂ ਕੋ ਨਿੰਦਰ ਆ ਗਈ ਮੇਰੇ ਯਾਰ ਪਤਾ ਨਹੀਂ ਕਿਲੇ ਗਏ। ਉਹ ਬਾਹਰੋਂ ਖੜਾ ਉਹ ਝੁੱਕ ਕੇ ਅੰਦਰੋਂ ਗਏ ਉਹ ਆਖੇ ਜਿਹੜੀ ਨਿੰਦ ਤੈ ਕੋ ਆਈ ਹੈ ਮੈਂ ਯਾਰ ਕੋ ਪਤਾ ਅਗਲੇ ਕਿਸੇ ਦਾ ਤੈ ਕੋ ਪਤਾ ਕੋਈ ਨਹੀਂ ਜਿਹੜੀ ਤੈ ਕੋ ਨਿੰਦਰ ਆਈ ਹੈ ਉਹ ਮੈਂ ਕੋ ਪਤਾ ਜਾਂ ਮੇਰੀ ਘਰ ਵਾਲੀ ਕੋਣ ਪਤਾ ਲੱਗ ਗਿਆ। ਉਹ ਕੋ ਨਾਲ ਚੱਲ ਆਏ ਨੇ ਨਾਲ ਲਾ ਕੇ ਸਦਾ ਘਰ ਆਪਣੇ ਸਾਹਮਣੇ ਨੇ ਘਰ ਗਿਣ ਗਏ। ਉੱਥੋਂ ਬਣ ਉਹਨੇ ਬਹਿ ਗਏ ਖਾਵਣ ਪੀਵਣ ਉੱਠਣ ਬਾਹਣ ਬਸ ਉੱਥਾਂ ਹੀ ਪਿੱਛੋਂ ਟਿਕਾਣਾ ਕਰ ਗਏ। ਹੁਣ ਸਦਾਗਰ ਦੀ ਘਰ ਵਾਲੀ ਤੇ ਇਹ ਜਿਹੜੀ ਵਫਾ ਕਰ ਛੋੜੀਏ ਤੇ ਬਾਦਸ਼ਾਹ ਦੀ ਧੀ ਉਹ ਕੰਮ ਕੀਤੇ ਉਹ ਕਾਕਾ ਮੈਂ ਹੀ ਸ਼ਾਦੀ ਸ਼ੂਦੀ ਕਿਨੇ ਮੈਂ ਬਸ਼ਾ ਜੇ ਲੈ ਕੋਈ ਯਾਰ ਦਿੱਤੇ ਨਾ ਸਦਾਗਰ ਹਾਲ ਤੇਰੇ ਨਾਲ ਇੱਥੇ ਉਹ ਕਿ ਬਾਦਸ਼ਾਹ ਦੀ ਸ਼ਾਦੀ ਨਹੀਂ ਸਕਦਾ ਤੇ ਉਹ ਕਿ ਯਾਰ ਨਾ ਕਰ। ਉੱਥਾਂ ਹੀ ਰਹਿ ਗਏ ਚੁੱਪ ਕਰਕੇ ਦੋ ਮਹੀਨੇ ਗੁਜ਼ਰੇ ਤ੍ਰੈ ਗੁਜ਼ਰੇ ਅਮੀਰਵਾਂ ਬਾਲ ਹਾ ਉਹ ਇੱਕ ਵਾਰ ਖਿਆਲ ਪਏ ਉਹ ਕਿ ਯਾਰ ਇੱਥੇ ਸਾਡਾ ਜ਼ੋਰ ਨਹੀਂ ਲੱਗਦਾ ਕਿਹਦਾ ਜ਼ੋਰ ਲੱਗਦੇ ਆਪਣੇ ਸਹੁਰੇ ਕੋ ਆਖ ਦੂ ਘੋੜੇ ਵੀ ਦੇਵੇ ਕਈ ਵਾਰ ਸ਼ਿਕਾਰ ਖੇਡੂ। ਉਹ ਸਦਾਗਰ ਦਾ ਪੁੱਤਰਾ ਕਿ ਯਾਰ ਕੋ ਦੇਰ ਲੱਗਦੀ ਹੈ ਉਹ ਸਹੁਰੇ ਕੋ ਆਖਿਆ ਚਾਚਾ ਦੂ ਘੋੜੇ ਦੇ ਅਸਾਂ ਸ਼ਿਕਾਰ ਦੇ ਬਣੇ ਆਖਿਆ ਪੁੱਤ ਵਾਲਾ ਤੜਕੇ ਖੋਲੀ ਵਜੋ ਉਹਨੇ ਘੋੜੇ ਦਾ ਸੰਜੇ ਦੂ ਹੈ ਯਾਰ ਘੋੜੇ ਦੇ ਚੜ ਬੈਠੇ ਵਨ ਜਗਲ ਬਿਆਬਾਨ ਦੇਵੇ ਸ਼ਿਕਾਰ ਖੇਡਣ ਸਾਰੀ ਦੀਵਾਰ ਸ਼ਿਕਾਰ ਖੇਡਰ ਆ ਗਏ ਡੀ ਦੀ ਪੇਸ਼ੀ ਥਈ ਹੈ ਦੋਹਾਂ ਤਰੇ ਕਿ ਨਿਆ ਬੁੱਢਣ ਘੋੜੇ ਬੁੱਢ ਗਏ। ਉੱਥੇ ਸਦਾਗਰ ਕੋ ਬਾਦਸ਼ਾਹ ਦਾ ਪੁੱਤ ਵਿਆਹ ਦੇ ਮੈਂ ਬੁੱਢ ਗਈ ਹੁਣ ਕਈ ਟਿੱਬੇ ਦੇ ਚੜ ਕੇ ਵਸੂ ਦੇ ਟਿੱਬੇ ਦੇ ਚੜੇ ਨਹੀਂ ਮੈਂ ਲੰਮੇ ਦੇ ਕਿਥਾਂ ਹੀ ਕਈ ਜਾ ਦੇ ਉੱਤੇ ਇੱਕ ਟੂਲਾ ਨਦ ਰਹੇ ਉਹਨੇ ਕਿ ਜਿਲੂ ਮੱਤਾਂ ਇੱਥਾਂ ਹੀ ਕੋਈ ਵਸੂ ਹੋਵੇ ਕੋਈ ਪਾਣੀ ਦਾ ਭਾਂਜ ਬਣੇ ਤੁਰ ਪੈਣ ਜਲੇ ਨਾਲ ਗਏ ਸਦਾਗਰ ਦੇ ਪੁੱਤ ਰੱਖੇ ਤੂੰ ਘੋੜੇ ਪਕੜ ਖੜ ਮੈਂ ਆਪ ਅੱਗੇ ਥੀ ਨਾ ਦੇਖੋ ਪਾਣੀ ਕਿਆ ਇੰਤਜ਼ਾਮ ਹੈ ਕਿਆ ਨਹੀਂ ਮੈਂ ਆਪ ਹੀ ਪੀਤੀਆਂ ਨਾ ਤੜਕ ਦੇ ਭਰੀਆਂ ਵਾਂਗਾ ਵਗਦਾ ਵਾਂਗਾ ਵਗਦਾ ਜਲੇ ਉੱਥਾਂ ਬਣੇ ਤੇ ਉਹ ਟੂਲੇ ਦੇ ਨਾਲ ਇੱਕ ਤਲਾਹ ਹੈ ਸੋਹਣਾ ਜਿਹਾ ਤਲਾਹ ਬਣਿਆ ਖੜੇ ਪਾਣੀ ਦਾ ਭਰਿਆ ਖੜੇ ਤੇ ਬਣ ਕੇ ਤਲਾਹ ਦੀ ਕੰਧੀ ਦੇ ਉੱਤੇ ਬੈਠੇ ਪਾਣੀ ਆਪ ਹੀ ਭਰਿਆ ਪੀਤਾ ਹੀ ਹੈ ਇੱਕ ਫੋਟੋ ਲੱਗਾ ਖੜਾ ਹਾਂ ਉਹਦੇ ਵਿੱਚ ਇਹੋ ਜਿਹਾ ਜਿਹੜਾ ਸਦਾ ਕਰਦਾ ਚੇਤਾ ਉਹ ਖੂਬਸੂਰਤ ਉਹ ਗਾਰੇ ਦਾ ਹੈ ਦੋਬਾ ਚਾਕ ਹੈ ਉਹ ਫੋਟੋ ਦੇ ਉੱਤੇ ਗਾਰਾ ਲਾ ਖੜਾ ਹੈ ਬਾਜ਼ਾਰ ਕਿਤੇ ਪਾਣੀ ਭਰ ਵਈਆਂ ਹੇ ਇਹੋ ਜਿਹਾ ਮਤਾ ਆਖੇ ਬਈ ਮੈਂ ਵੈਨਾ ਪਾਣੀ ਭਰਾਂ ਜੇ ਉਹਦੀ ਧੀ ਦੀ ਫੋਟੋ ਤੇ ਪਾਏਗੀ ਤੇ ਇਹ ਮੈਂ ਕੋ ਕਾਰ ਦੇ ਪਾਣੀ ਖਣ ਗਏ ਯਾਰ ਕੋ ਵੰਜ ਪਿਲਾ ਤੂੰ ਕਿ ਭਿੰਜੋ ਦਾ ਤੂੰ ਹੀ ਪਾਣੀ ਪੀਤੀ ਖਾਣਾ ਮੈਂ ਹੀ ਪੀਤੇ ਇਹ ਜੀਂਦਾ ਜੀ ਨਹੀਂ ਪਾਣੀ ਤੇ ਕਿੱਥੀ ਖਣਾ ਹੀ ਨਹੀਂ ਕੋਈ ਕੁਵਾਂ ਘੋੜੇ ਕੋ ਪਾਣੀ ਪੀ ਲਊਂ ਆਖਿਆ ਆ ਜਲੂ ਉੱਥਾਂ ਗਏ ਤਲਾਹ ਦੇ ਉੱਤੇ ਘੋੜਿਆਂ ਕੋ ਪਾਣੀ ਪੀ ਲੈਣ ਉਹ ਬਾਦਸ਼ਾਹ ਦਾ ਪੁੱਤਰ ਮੰਨ ਕੇ ਤਲਾਹ ਦੇ ਉੱਤੇ ਬਹਿ ਗਏ ਯਾਰ ਕੋ ਆਖਾ ਪਏ ਭਿੰਜੋ ਦਾ ਜੀ ਮਖਲੂਕ ਦਾ ਹਾਲ ਦਿੱਠੀ ਨੀ ਜ਼ਹਿਰ ਮਖਲੂਕ ਵਰਗੀ ਉਹ ਕਿਵੇਂ ਕਿ ਜਾਣੇ ਕੀਮਤੀ ਤਲਾ ਹੈ ਕਈ ਬੋਲੂ ਗਾਰਾ ਦਾ ਦੋਬਾ ਲਾ ਖੜਾ ਤਸਵੀਰ ਦੇ ਉਹ ਉੱਥਾਂ ਹੀ ਬਹਿ ਕੇ ਮੈਂ ਪਾਣੀ ਦੇ ਰੂਚਰ ਛੁਲਕੇ ਦੇ ਸਿੱਟਣ ਥਾਲਦੀ ਰਹੇ ਥਾਈ ਉਹ ਤਾਂ ਦੂਜੇ ਤਰੀਜੇ ਛੁਲਕੇ ਦੇ ਉੱਤੇ ਦੋਬਾ ਡੱਠਾ ਗਏ ਜਲੇ ਉਹ ਫੋਟੋ ਡਿੱਠੇ ਸੀ ਬਸ ਉੱਥਾਂ ਹੀ ਦਰੱਕ ਮਾਰ ਕੇ ਤਲਾ ਦੇ ਵਿੱਚ ਖੜੇ ਫੋਟੋ ਤੇ ਦੇਖ ਰੱਖੀ ਖੜੇ ਇਜਾ ਕੋ ਜ਼ਿਆਦਾ ਖੜੇ ਆ ਜਾ ਰਹਾ ਚਲੋ ਕਮਲਾ ਦੇ ਬਣਿਆ ਖੜਾ ਨਿਕਲਾ ਉਹ ਪਾਸੇ ਦੇਖੇ ਵੀ ਸਹੀ ਆਖੇ ਯਾਰ ਆ ਚਲੋ
ਜਿਤਨਾ ਕਿਤਨਾ ਸਦਾਗਰ ਦੇ ਪੁੱਤ ਨੇ ਜ਼ੋਰ ਲਾਇਆ ਉਹ ਇਹ ਗੱਲ ਨਾ ਮੰਨੀ, ਚੁੱਪ ਕਰਕੇ ਘੋੜੇ ਨਾਲ ਲਾ ਕੇ ਘਰ ਪਹੁੰਚ ਗਿਆ ਆਪਣੇ ਸਾਹਮਣੇ। ਉੱਥਾਂ ਜਲੇ ਵੰਜੇ ਤੇ ਕੱਲਾ ਵੰਜ ਖੜੇ, ਉਹਦੀ ਘਰ ਵਾਲੀ ਪੁੱਛਦੀ ਵੀ ਤੂੰ ਤਾਂ ਵੱਲ ਹੈ ਤੇ ਮੇਰਾ ਫਿਰਾ ਕੇ ਮਰੀ ਫਿਰਾ, 3 ਘੰਟੇ ਠੀਕ ਗਏ ਤਲਾ ਚ ਕਾ ਘਰ ਦਾ ਫੋਟੋ ਨੀ ਠੀਕ ਖੜੇ, ਉਹ ਕੁਆਦਾ ਖੜੇ ਆ ਉਹ ਮੈਂ ਵੱਡਾ ਜ਼ੋਰ ਲਾ ਕੇ ਆਇਆ ਖੜਾ, ਉਹ ਨਹੀਂ ਨਿਕਲਦਾ। ਮੈਂ ਕਿ ਵਿਆਂ ਘਰ ਵਾਲੀ ਕੋ ਆਖਾ ਤੂੰ ਤਿਆਰੀ ਕਰ, ਹੁਣ ਕਾਗਜ਼ ਤਾਂ ਨਹੀਂ ਉਹਦੇ ਨਾਲ ਟੁੱਟਦਾ, ਕੋਈ ਕੋਈ ਡਰ ਮਾਰੂ ਕੋ ਤਲਾ ਚ ਕੱਢੂ। ਉਹ ਆਖੇ ਤੂੰ ਹੈ ਕਿਵੇਂ, 1/2 ਘੰਟਾ ਬੈਠੀ ਮੈਂ ਤਿਆਰੀ ਕਰ ਗਈ। ਜਿਵੇਂ ਉਹ ਸ਼ਾਦੀ ਤੇ ਲਾਵੇਂ ਲੱਥੀ ਆਈ ਉਹੋ ਜੀ ਉਹ ਫੁੱਲ ਤਿਆਰੀ ਕੀਤੀ, ਘਰ ਵਾਲੇ ਦੇ ਇਕੱਠੇ ਚੜ ਬੈਠੀਏ ਤਲਾ ਤੇ ਪਹੁੰਚ ਗਏ, ਜਿਹੜੇ ਪਾਸੋਂ ਫੋਟੋ ਖੜਾ ਉਸੇ ਪਾਸੋਂ ਸਦਾਗਰ ਦੀ ਘਰ ਵਾਲੀ ਗਈਏ। ਉਹ ਆਖੇ ਆ ਜਾ ਰਹਾ ਚੱਲੂ, ਸਦਾਗਰ ਦੀ ਘਰ ਵਾਲੇ ਆਖੇ ਨਿਕਲ ਆ ਤਾਂ ਜੁਲੂ। ਉਹ ਆਖੇ ਮੇਰੀ ਭੈਣ ਇਹਦੇ ਰਾਂ ਥਾ ਕਹਿ ਨਾ, ਉਹ ਆਖੇ ਇਹਦੇ ਰਾਂ ਮੈਂ ਅੰਥਾ ਕਹਿ ਨੀ, ਮੈਂ ਜੇ ਕੋ ਆਧਾ ਖਣਾ ਆਧਾ ਖਣਾ ਤੈ ਕੋ ਤਾਂ ਨਹਿ ਮਾ ਗਿਆ, ਤੂੰ ਮੇਰੀ ਭੈਣ ਹੈ। ਜਿਤਨਾ ਕਿਤਨਾ ਤਰਲਾ ਮਰਿਓ ਨੇ, ਖੈਰ ਉਹ ਗਭਰੂ ਨਾ ਨਿਕਲਦਾ, ਚੁੱਪ ਕਰਕੇ ਆਪਣੀ ਘਰ ਵਾਲੀ ਕੋ ਘੰਟੇ ਦੂਰ ਦੇ ਬਾਹਰ ਘੋੜੇ ਦੇ ਚਾਹ ਕੇ ਪੁਚਾ ਆਇਆ। ਬਸ ਉਹ ਕੋ ਪੁੱਛਿਆ ਤਾਂ ਟੁਰ ਪਿਆ, ਉਹ ਆਖੇ ਤੂੰ ਕਿੱਥਾ, ਉਹ ਆਖੇ ਸਾਡਾ ਰਾਂ ਨਹੀਂ ਥਾ ਕੂੜੇ ਯਾਰ ਉੱਥ ਖੜੇ ਅਸਾਂ ਇਹ ਸੁੱਤੇ ਪੈ ਰਹੂੰ, ਇਹ ਗੱਲ ਚੰਗੀ ਕੁਆਨੀ ਮੈਂ ਉੱਥੇ ਤਲਾ ਦੇਵੇ ਨਾ। ਉਹ ਪਹੁੰਚ ਗਿਆ, ਹੁਣ ਰਾਤ ਸਾਰੀ ਰਾਤ ਉਹ ਤਲਾ ਦੇ ਰਿਹਾ। ਜਿਤਨੀ ਗੁਫ਼ਤਗੋ ਕੀਤੀ ਬਾਦਸ਼ਾਹ ਦੇ ਪੁੱਤ ਨੇ ਤਵੱਜੋ ਨਾ ਕੀਤੀ, ਜੋ ਮੈਂ ਗੁਜ਼ਾਰ ਚਾਹਦਾ ਖੜੇ। ਬਸ ਨਹੀਂ ਠੀਕ ਗਏ, ਖੈਰ ਅਮਾਨ ਨਾਲ ਤੁਰ ਪਏ, ਵਾਂਧਾ ਵਗਦਾ ਵਾਂਧਾ ਵਗਦਾ ਵਾਂਧਾ ਵਗਦਾ ਕਈ ਮੁਲਖ ਤੇ ਪਹੁੰਚ ਗਏ। ਬੰਜੇ ਤੇ ਇੱਕ ਦੇਹ ਬੈਠੇ, ਸਲਾਮ ਅਲੈਕੁਮ ਮਾਮਨ ਦੇ ਕਿਆ ਹਾਲ ਹੈ, ਸਦਾ ਕਰਦਾ ਪੁੱਤ। ਉਹ ਆਖੇ ਯਾਰ ਆ ਮਾਮਨ ਆ ਸੜਿਆਂ ਦਾ ਤਾਂ ਕੋ ਵਿਆਂ ਖਾ, ਹੁਣ ਬਣੀ ਦੇ ਤਾਂ ਲੱਭਦੇ ਬਹੁ ਕੁਰਾੜਾ, ਹੁਣ ਹੁਕਮ ਰੱਖ। ਉਹ ਆਖੇ ਜਿਹੜਾ ਇਹ ਫਿਲਾਨੇ ਜੰਗਲ ਦੇ ਵਿੱਚ ਤਲਾ ਬਣਿਆ ਖੜੇ, ਇਹ ਮਿਹਰਬਾਨੀ ਕਰ ਇਹ ਤਲਾ ਕਾਂ ਬਣਵਾਏ। ਉਹ ਆਖੇ ਉਹ ਮੈਂ ਕਮਲੇ ਦਾ ਫਿਰਾ ਹੈ, ਮੈਂ ਕਿਨੇ ਵਧੇ ਉਹ ਕੰਮ ਇੱਥੇ ਤਲਾਏ ਵਾਲੇ ਉਹ ਕਿੱਥੇ ਰਹਿੰਦੇ ਹੈ, ਹਾਂ ਦੇ ਸਾਹਿਬ ਆਖੇ। ਉਹ ਆਖੇ ਹੁਣ ਉਹ ਕਿੱਥਾਂ ਉਸੀ, ਉਹ ਆਖੇ ਉਹਦੀ ਜਗ੍ਹਾ ਅਜਾਣਕ ਦੇ, ਉਹ ਆਖੇ ਤਾਂ ਹੁਣ ਮੈਂ ਉਹ ਕੋ ਟੱਕਰਾਂ ਦਾ, ਉਹ ਮੈਂ ਕੋ ਖਾ ਵੈਸੀ, ਉਹ ਆਖੇ ਨਾ ਖਾਸੀ, ਹੁਣ ਮੇਰਾ ਬਣੇ ਦਾ ਜੋ ਹੈ ਇਹ ਮੇਰਾ ਕਸ ਆਈ ਕਿੱਥਾਂ ਹੀ ਔਖ ਤਕਲੀਫ ਥੀ ਵੀ ਇਹ ਆਖੇ ਤਾਂ ਪਾਵੀ ਤੈ ਕੋ ਹਰ ਸ਼ਾਇ ਨਜ਼ਰ ਸੀ ਤੂੰ ਕਹੀਂ ਕੋ ਨਾ ਨਜ਼ਰ ਸੀ। ਜਦਣ ਮੇਰੇ ਭਰਾ ਦੇ ਘਰ ਵਿਜੇ ਛੱਡਣ ਉਹ ਮੈਂ ਆਦਾਂ ਭੋਂ ਕਰੇ ਜੋ ਕਾਸਾ ਲਿਖਾਈ, ਤੇਡਾ ਦੁੱਖ ਸੌਖੇ ਵੰਡੇ ਸੀ, ਤੇਡਾ ਕੰਮ ਕਰਨਾ ਸੀ ਉਹ ਕਰੇ ਸੀ, ਬਸ ਕਾਸਾ ਜਾ ਕਿੱਧਰ ਸੀ ਭੱਜ ਪਏ। ਵਾਂਧਾ ਵਗਦਾ ਊਂ ਦੇਹ ਦੇ ਕੋਲੋਂ ਪਹੁੰਚ ਗਏ, ਉੱਥਾਂ ਵਿਜੇ ਤੇ ਉਹ ਦੇਹ ਕੋ ਨਹੀਂ, ਇੱਕ ਸਰਾਂ ਹੈ 20-25 ਹੱਥ ਦੀ ਲੰਬੀ, ਉਹਦੇ ਵਿੱਚ ਕੁੱਲ ਔਰਤਾਂ ਹੈ, ਸਾਰੇ ਜਹਾਨ ਦਾ ਜਿਹੜੀ ਉਹ ਕੋ ਪਸੰਦ ਆਈ ਚਾਹ ਕਿੱਦੀਆਂ ਉਹਦੇ ਸ਼ੁਕਰੀਆ। ਉਹ ਹੁਣ ਕਾਸਾ ਪਾਤੀ ਵਧੇ, ਉਹ ਕੋ ਹਰ ਸ਼ਾਇ ਵਧੀ ਨਜ਼ਰਦੀ ਹੈ, ਉਹਨੇ ਕੋ ਕਿਸੇ ਨਹੀਂ ਨਜ਼ਰਦੀ, ਉਹ ਹੁਣ ਫਿਰਦਾ ਵਧੇ। ਕਈ ਵੇਲੇ ਦੇਹ ਆਦਾਂ ਭੋਂ ਲਾ ਦਿੱਤੀ, ਉਹ ਚਲੇ ਬੰਦੇ ਦੀ ਹਵਾ ਆਈਏ, ਜਲੇ ਉਹ ਦੇਹ ਆਏ ਉਹ ਅੱਗੋ ਕਾਸਾ ਲਿਖਾਏ। ਉਹ ਆਖਿਆ ਖਾ ਤਾਂ ਕੋ ਪਹਿਲੇ ਘਿਰਾ ਦੇਵੀਂ, ਹਾਂ ਸ਼ਰਤ ਇਹ ਜੋ ਇਹ ਮੈਂ ਕੋ ਕਾਕੇ ਦੀ ਨਿਸ਼ਾਨੀ ਦਿੱਤੀ, ਹੁਣ ਹੁਕਮ ਰੱਖ। ਉਹ ਆਖੇ ਮੀਆਂ ਇਹ ਮਗਰਾ ਜਿਹੜਾ ਫਿਲਾਨੀ ਦਾ ਦੇ ਤਲਾ ਬਣਿਆ ਖੜੇ ਇਹ ਤਾਂ ਬਣਵਾਏ। ਉਹ ਆਖੇ ਜੀ ਆਓ ਮੈਂ ਗੱਲ ਕਮਰੇ ਦਾ ਬਣਿਆ ਹੋਇਆ, ਫਿਲਾਨੀ ਨੂੰ ਕਰ ਦਿੰਦੇ ਜਿਹੜਾ ਫੋਟੋ ਲਗਾ ਖੜੇ ਕਿੱਥੇ ਸਿੱਖੀ। ਉਹ ਆਖੇ ਉਹ ਫੋਟੋ ਤਾਂ ਤੂੰ ਨਾ ਪੁੱਛ, ਇਹ ਦਿੱਠੀਏ ਨੇ ਇਤਨੀ ਹੱਦ ਦੀ ਸਰਾਂ ਜੋ ਹੈ ਜਿਹੜੀ ਮੇਰੇ ਕੋ ਪਸੰਦ ਆਈ ਹੈ ਮੈਂ ਚਾਹ ਕੇ ਲਈ, ਇਹ ਫੋਟੋ ਵਾਲੀ ਮੇਰੇ ਕੋ ਪਸੰਦ ਆਈ ਮੈਂ ਮਜਬੂਰ ਹਮ ਚਾਹ ਨਾ ਸਕਦਾ। ਲੂਹੇ ਦਾ ਕੋਟ ਹੈ, ਲੂਹੇ ਦੇ ਕੋਟ ਦਾ ਇੱਕ ਦਰਵਾਜ਼ਾ ਹੈ, ਉਹ ਦਰਵਾਜ਼ੇ ਉੱਤੇ 200 ਫੌਜੀ ਖੜਾ ਹੋਇਆ ਰਾਈਫਲਾਂ ਚਾਹ ਕੇ ਖੜਾ, ਕਹੀਂ ਦੀ ਜ਼ਰੂਰਤ ਨਹੀਂ ਉਹ ਸ਼ਹਿਰ ਦੇ ਵਿੱਚ ਬੰਦਾ ਪਏ ਵੀ, 7 ਮਾਰ ਦੇ ਬਾਹਰ ਉਹ ਮੂੰਹ ਕੱਢੇ ਤੇ ਮੈਂ ਫੋਟੋ ਛੱਗੀ ਦੇ, ਮੈਂ ਫੋਟੋ ਛੱਗੀ ਦੇ ਦੂ ਮੇਰੇ ਤਲਾ, ਇੱਕ ਇਹ ਦੇ ਇੱਕ ਵੀ ਤਲਾ ਹੈ ਈ ਪਾਸੇ ਵਹਿਣਾ ਤਾਂ ਊਂ ਤਲਾ ਤੇ ਡਿੱਠੀਆਂ ਨਾ ਇੱਡੇ ਵਿਆਂ ਤਾਂ ਊਂ ਤਲਾ ਤੇ ਉਹਦਾ ਰੁੱਖ ਦੇਖ ਕੇ ਵੱਲ ਆਉਂਦਾ ਤਾਂ ਰਾਤ ਨਿਕਲ ਪੈਣੀ, ਜਣੀ ਨਹੀਂ ਆਉਂਦੀ। ਹਾਂ ਹਾਂ ਉੱਥੇ ਰੂਹ ਸਫ਼ਰ ਦੀ ਜਾਗਦਾ ਖੜੇ, ਉਹ ਆਖੇ ਮੈਂ ਤਾਂ ਯਾਰ ਤੇਰੇ ਉਹੀ ਤਲਾਜ ਖੜੇ ਫੋਟੋ ਕੋ ਦੇਖ ਕੇ ਮੈਂ ਨਾਲ ਭਲਾ ਹੀ ਕਰ। ਉਹ ਆਖੇ ਯਾਰ ਗੱਲ ਇਹ ਮੈਂ ਇਵੇਂ ਮਿੰਟ ਮਰਨਾ ਤੱਕ ਉੱਥਾਂ ਖੜਾ ਨਾ, ਉਹ ਆਖੇ ਬਾਈ ਉੱਥਾਂ ਤੂੰ ਵੱਜ ਨਹੀਂ ਸਕਦਾ। ਉਹ ਆਖੇ ਅੱਲਾ ਅੱਲਾ ਦਾ ਕਰਮ ਕੋ ਪੁੱਛਾ ਤਾਂ ਸਹੀ,
بس دے او کو چاتے او کو آکھے تھی میں اکھ تنوٹ اون اکھ نوٹ یہ دے دیر نہیں کی تھی اون شاہر دے گیر دے تو پھاکے تھا اون میں کہ بانج کھا اپنی قسمت کو آکھ میں دی جرات نہیں تھی دی اگ دے بنیان دی اون میں کہ کوئی دار نہیں جو او اس کھڑے دے اسائیں چھا گال ویسوں تو کوئی گال کو نہیں یار جوے گئے کاسا پاتے گئے اگو ہن فوجی کھڑن گیر تو لتھا کھڑے فوجیں کو او نہیں نظر دا او دیکھے وینا چپ کر کے گیر ٹپیا گیا بس بندا وگدا وانسا وگدا اون ست مار دے اتے ایک جا دے بھی نہیں اٹھا ایک نال بان جائی بڑھڑی او کو کنڈا وانی کھڑکا ایسی او بڑھڑی باہر ہونے کتی ہے او کاؤن بغیر آج شام دے کنڈا کھڑکا منالا او کو اون صدا کر دے پوتو سونے دا ٹکا دکھائے اون اے قربان تھی ماں میرا پوتو لگا میری بھین دا پوتو جویں اے میری بوا دا گھر والا ستا ہوئے اچھا اے تے دلے کاکا او پاؤس گیا اتھاں اون روٹی دیتی بستر دی توس کھڑا دی توس او کو سمائے سی ساری دیوار دا تھکا پیا ہا اے جڑی بڈھی او پریشان تھی کہ نر چڑے کو حکم کونی شہر دے وچ میرا پوتو تو کیویں ہے اوہیں کہ داری بڑھی گال ہے قیمتی شاہ ہیں ساں ساں کو کوئی نہیں بوش سکتا یہ سادے کم ہے تو میں کو جتا آکے میں اتا پہنچوں جا میں تو او شاہ ہوں اوہیں کہ اوکی میں اوہیں کہ داری میرے کو او شاہ ہے میں کو ہر شاہ نظر دیئے میں کو کوئی نہیں دیتا ساری رات یا گستہ گوش چلتی رہ گی سویر اللہ ناشتہ دے کے لگے گی بال لائی بیٹھی آئی ہار پہنچی تو صدا کر دے پوتر پوچھے داری یہ کیے ہار ہیں اوہیں کہ ہے کہ تھی پھولاں بار سزا دی گاں دیئے یہ او کو ہار ون کے بنا کے دینی ہے او میں کو 100 روپیہ دین دیئے بے شہر دے بیج دینی ہے کوئی ڈاہ دین دے کوئی وی دین دے کوئی تری دین دے میرا پوس میرا روزی دا مسئلہ ہے چی پوندہ اچھا نہیں میں ہی ایک ہار پو دے ہوں صدا گر پی آگے اون ہار پو دیتا جہر لے نے میدا ہار چاہ کے بنیوں تا دیمی ہوں بار سزا دی بیا کہیں گناہ نہیں بھی جامی عربانی کاری اون ہے کہ بچران نہ دیسا اون ہار کو انچا بدھا باقی جرے ہوں دے اپنے بنے ہوئے ہیں بھئی داد دے لی گئی صدا کر دا بنے ہوئے ہار اون بعض صدا دے کو دیتا جر لے بعض صدا دی ہار دیتے ہوں دے تو ہی کو دیتا ہوں دے تو روح آتا ہوں دے پیشی دا کے لیتا گال نہیں کرا ہے میں اس کار لگی جے بھی کڑائی موبائل جلے اوکو ہار دیتے ہیں جلے اوکو ہار دیتے ہیں کہ ڈاڈی بڑھڑی نیت ماری ساری زندگی رہے گی یہ جیاں ہار تتا ہے میں کو نہیں پوایا آج تائیں کیویں ہارے بنائے تو کتو آن دی میں کوئی ڈاڈا آن دا کتو ہی اوہ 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 بچڑا ہر فن تا میں ہار پونیا اے آج میں کو خیال پائے میں ہے کہ زندگی دا پتہ کونی بات سزا دیکھوں ہار تو میں کم دا پما ماں تھا اوہاں کہ دادی ہیک پھول تیرے ہاتھ دا ٹکیا کھڑا ہوئے تو ساڑے پاون کو کوڑا جی ایمان تیدا سے کہہ کر میں ہلو جی جی یہی میں مسکال لگی ہے جی بھائی کھڑا ہے مسکال لگی ہے اچھا بھائی جلے وان کھپائے صحیح ہے وان کے بچڑا اتری سر پہ کھانی ہے میں دی ہے کہ تھی مساد دی دی ائی ودی ائی اتری اون بڑھائے اچھا نے گال ہے ایویں جے اون بڑھائے اپنی مساد دی دی میں کو ہن ہن فٹا فٹ میں کو ملا اے جڑی کاریگر دی دی میں دیکھن چاہنی ہاں چپ کر کے لگی ائی ہے اچھے سی تو باہے بیٹھیے تو میں گھلے نہیں ہے نہ بیٹھی ہوئے کرو سر بس او آ گئی ہے وہ تو مساتا رہا مساتا نہیں او کو آکے دیوے کچھ نہ رہی دے نصیرے میں ہار میں تو آج کہر دے پائے گی میں بادشاہ تھا میں کو بادشاہ تھا میں کو پھر ہوش کر سکے او آتی ہے وہ ڈاس جائیں ہار تے کو پہنچ دے وہ آتی ہے میں بینا ہوں آتی ہے تباہ تھی میں یہ جلے شاہر دے بچی اتا نرچی رہے حکم پہنچ بڑا بڑا سخت ہاں تو کیویں میں نے کہ میرے کولو ایک کاسا ہے ڈاڈی میرے کتا نہ کھڑا ہاں میں او کاسا پا کے ویسا میں کہیں کو نہ نظر ساں او میں کو نہ نظر ساں ٹھیک ہے میں شاعر جو آیا کیویں آیا ٹھیک ہے اوہ کہ سبان کاسا تا پاتے سی بس پہنچ گئے
ਉੱਠਾਂ ਚਲੇ ਗਏ ਬਾਦਸ਼ਾਹ ਦੀ ਬੇਟੀ ਆਈ ਉੱਠੀ ਕੇ ਮਿਲੀਏ ਉਹ ਕਿਆ ਬਾਤ ਹੈ ਕਾਰੀਗਾਰਾ ਮੈਂ ਤੇਰੇ ਹਾਰ ਦੇ ਪਿੱਛੋਂ ਗਾਲੀਆਂ ਉਹ ਆਖੇ ਤੂੰ ਮੇਰੇ ਹਾਰ ਦੇ ਪਿੱਛੋਂ ਗਾਲੀਆਂ ਮੈਂ ਕੋ ਅੱਜ ਤੋਂ 6 ਮਹੀਨੇ ਠੀਕ ਹੈ ਮੈਂ ਯਾਰ ਤੇਰੇ ਪਾਸੋਂ ਗਾਲੀ ਬੈਠਾ ਮੈਂ ਯਾਰ ਤੇਰੇ ਪਾਸੋਂ ਗਾਲੀ ਬੈਠਾ ਉਹ ਆਖੇ ਉਹ ਕਿਵੇਂ ਉਹ ਆਖੇ ਤੇਰਾ ਫੋਟੋ ਚੁੱਕਿਆ ਫਿਲਾਣੇ ਤਲਾਕ ਲੱਗਾ ਖੜੇ 3 ਮਹੀਨੇ ਠੀਕ ਹੈ ਮੈਂ ਕੁੱਤਾ ਕੋ ਬੁਲਾਈ ਉਹ ਫੋਟੋ ਕੋ ਆਦਾ ਖੜੇ ਆ ਜਾਣਾ ਚਲੋ ਜੇ ਮੈਂ ਕਿਥਾਈ ਕਹੀਂ ਟਿਕਾਣੇ ਚ ਹੁੰਦਾ ਅੱਜ ਦੀ ਤੱਕ ਮੇਰੇ ਹਾਰ ਕੋ ਕਹੀਂ ਸਿੱਖ ਰੱਖ ਕੇ ਕਹੀਂ ਨੀ ਪਤਾ ਜਰਾ ਮੈਂ ਹਾਰ ਮੁਹੱਬਤ ਦਾ ਬਣਾਵਾਂ ਇਹ ਤਾਂ ਮੈਂ ਪਰੇਸ਼ਾਨੀ ਬਣਾਏ ਹੁਣ ਗਏ ਜਿਵੇਂ ਲਾਈਏ ਕਰੇ ਹੱਥ ਨਾ ਆਉਂਦਾ ਬਸ ਜਲੇ ਜਰਾ ਪਰਾ ਰੱਖੇ ਉਹ ਕਿ ਹੁਣ ਸ਼ਹਿਰ ਦੇ ਵਿੱਚੋਂ ਮੈਂ ਨਹੀਂ ਵਹਿ ਸਕਦੀ ਉਹ ਆਖਿਆ ਜੇ ਤੂੰ ਨਹੀਂ ਵਹਿ ਸਕਦੀ ਤਾਂ ਸਾਡਾ ਹੀ ਤੇਰੇ ਸ਼ਹਿਰ ਚ ਆਉਣ ਦਾ ਫਾਇਦਾ ਨਾ ਆਇਆ ਜੇ ਮੈਦਾ ਇਲਮ ਨਹੀਂ ਸੀ ਆ ਤੇਰੇ ਨਾ ਸੀ ਉਹ ਕਿਵੇਂ ਉਹ ਕਿ ਮੇਰੇ ਕੋਲ ਇੱਕ ਉਹ ਇਲਾਜ ਹੈ ਇਤਬਾਰ ਕਰ ਗਈ ਅੱਗੋ ਸਦਾਗਰ ਦਾ ਪੁੱਤ ਪਿੱਛੋਂ ਬਾਦਸ਼ਾਹ ਨਾਲ ਲੈਂਦੀ ਉਹੀ ਗੇੜ ਦੇ ਵਿੱਚੋਂ ਟੱਪੀਏ ਦੇ ਉਂਗਲੇ ਆਪਣੀ ਕੰਢ ਦਾ ਇੱਕ ਵਾਲ ਦਿੱਤੀ ਗਿਆ ਕਿ ਗਾਲ ਐਵੇਂ ਅੱਲਾ ਔਖੀ ਨਾ ਗਤੀ ਯਾ ਅੱਲਾ ਔਖੀ ਗਤੀ ਡੀਂ ਹੋਵੇ ਤਾਂ ਡੀਂ ਦੇ ਸਾਹਮਣੇ ਕਰੀ ਰਾਤ ਹੋਵੇ ਤਾਂ ਡੀਵੇ ਦੇ ਸਾਹਮਣੇ ਕਰੀ ਜਿੱਥਾ ਉਸ ਪਾਕ ਰਹਿ ਬਸ ਜਲੇ ਗੇੜ ਟੱਪ ਗਏ ਉਹ ਇਵੇਂ ਡੀਂ ਤੇ ਜੋ ਕੀਤੇ ਵਾਲ ਦੇ ਫਾ ਕੀਤੇ ਚਾਹਤੇ ਸੋ ਥਾਓ ਉਹ ਤਲਾ ਦੇ ਲਹੇ ਸੀ ਜਿੱਥੇ ਯਾਰ ਖੜਾ ਆ ਯਾਰਾ ਚਲੋ ਜਲੇ ਉਹ ਉਡਾਓ ਫੋਟੋ ਵਾਲੇ ਪਾਸੋਂ ਖੜਾਏ ਸੀ ਫੋਟੋ ਵਾਲੇ ਪਾਸੋਂ ਖੜਾਏ ਸੀ ਉਹ ਆਦਾ ਖੜਾ ਆ ਯਾਰਾ ਚਲੋ ਭੋਗ ਭੋਗਿਆ ਨਾ ਤੂੰ ਹੁਣ ਨਾਲ ਬੇਹੋਸ਼ ਠੀਕ ਹੈ ਉਹ ਕੋ ਨਾਲ ਲੈ ਸੀ ਫੁੱਲਾਂ ਬਾਦਸ਼ਾਹ ਦੀ ਕੋ ਨਾਲ ਲੈ ਸੀ ਆਪਣੇ ਘਰ ਗਿਣ ਕੇ ਸਾਵਰੇ ਉਥਾਂ ਸੱਜੇ ਸੀ ਮੌਲੀ ਸਾਹਿਬ ਮੌਲੀ ਸਾਹਿਬ ਛੱਡ ਕੇ ਉਹਦੇ ਨਾਲ ਨਿਕਾਹ ਕੀਤੇ ਸੀ ਉਹਦੀ ਸ਼ਾਦੀ ਕੀਤੀ ਹੈ 3-4 ਮਹੀਨੇ ਗੁਜ਼ਰੇ ਉਹ ਕੁਪਿਆ ਦੇ ਬਾਦਸ਼ਾਹ ਦਾ ਪੁੱਤ ਜ਼ਿੰਦਗੀ ਦਾ ਕੋਈ ਪਤਾ ਨਹੀਂ ਅੰਮਾ ਅੱਬੇ ਦਾ ਕੋਈ ਪਤਾ ਨਹੀਂ ਮਰ ਗਏ ਜਿੰਦਨ ਮਿਹਰਬਾਨੀ ਕਰ ਜੇ ਸਹੁਰਾ ਤੇਰਾ ਰਾਜ਼ੀ ਠੀਕ ਪਵੇ ਤੇ ਇੱਕ ਇਜਾਜ਼ਤ ਗਨ ਕਰ ਜੇ ਉਹ ਗੋਦਾ ਇਜਾਜ਼ਤ ਕੀਤੀ ਸਦਾਗਰ ਕੀਤੀ ਆਪਣੇ ਸਹੁਰੇ ਕਿਨੇ ਇਜਾਜ਼ਤ ਉੱਥੋਂ ਉਹ ਆਪਣੇ ਘਰ ਵਾਲੀ ਕੋਲ ਨਾਲ ਲਾਇਆ ਉਹ ਆਪਣੇ ਯਾਰ ਦੀ ਸ਼ਾਦੀ ਕੀਤੋਸ ਬਾਦਸ਼ਾਹ ਦਾ ਪੁੱਤਰ ਆਪਣੇ ਘਰ ਵੱਲ ਗਿਆ ਸਦਾਗਰ ਦਾ ਪੁੱਤਰ ਆਪਣੇ ਘਰ ਵਾਲੀ ਕੋ ਨਾਲ ਲਾ ਕੇ ਉੱਥ ਵੱਲ ਗਿਆ ਉਹ ਉੱਥ ਵਿਵਸਥਾ ਨਹੀਂ ਅਸਾਂ ਇੱਥ ਬੈਠੇ ਉਹਨੇ ਦਾ ਸਿਫਤਾ ਚਾਹੀ ਬੈਠੇ ਹੈ।